ਪ੍ਰਭ ਆਸਰਾ ਹੈ ਕੀ ਔਰ ਇੱਥੇ ਕਿਸ ਤਰ੍ਹਾਂ ਦੇ ਕੰਮ ਹੁੰਦੇ ਆ ਔਰ ਕਿੰਨਾ ਦਾ ਆਸਰਾ ਪ੍ਰਭ ਆਸਰਾ ਬਣਦਾ ਹੈ। उन्होंने नागरिकों का घर हैगा, उन्होंने नागरिक जिहड़े कि कुछ हालात करके स्ट्रैस करके डिप्रैशन के चले गए, कुछ इस तरह के हालात हो डिमेंशिया करके घर के रास्ते भुल गए जी, कुछ इकले रह गए अपने घर के जेडे कि हम मतलब पे हैं तो कोई लुक आफ्टर करने वाला नहीं है। 2025 के करीब जेडे ने साडे कोल इत्थे दाखिल होए, फिर ट्रीटमेंट नाल केयर नाल 1350 के करीब होने जेडे के इंप्रूव हुए थे, अपने परिवार नाल जेडे चिर तो विछड़े से अपने परिवार नाल जा मिले, जिन्हें डॉक्टर जिन्हें प्रोफेसर जिन्हें लैक्चरर कहना हूँ उन्होंने अंदर अंदर बढ़ भी नहीं कोई रहा भी इन्नी स्मैल आ रही है। जो असं जाकर उन्होंने रिक्वेस्ट की थी, बहुत सारे केस इदा के कहते मैं साइलेंट दे, बस जो मेरी कोई हेल्प कर सकता मैं साइलेंट, बंदियां नूं रखण दी जगह ते की साडे हालात है ते की बैंक बैलेंस है, है। जो सारे आप नेड़े होकर देखोगे तो लोगों का सवाल यह होंगे भी तुम इन कर कि रहे हो, जिन्हों का कोई नहीं है वो चाइल्ड वेलफेयर कमेटी थ्रू साढ़े को आए हैं, उन्होंने तो दिन रात उन्होंने पढ़ाई का उन्होंने गेम्स का नैशनल लैवल पर खेलते हैं गोल्ड मैडलिस्ट कई बहुत बच्चे साढ़े है ना, फोर व्हीलर वाला जिसे ट्रक जिसे टायर भी नहीं टायर मतलब रबड़ा आए हुए हैं जो तो वो पैसे भी पा के जाता, फिर मेरे मन च आता भी इन्नी साड़ी अजे इंडिया भी इंसानियत तो मरी नहीं हैगी भी सानू अगे लगने वाले बने चाहिए। हूँ जिमें सतिंदर सरताज इतने काफ़ी टाइम ला के गए बच्चों के नाल, मतलब अथरू भी बाही जा रहे थे अपना रुमाल भी गिला करी जा रहे थे, वो भी महसूस कर रहे थे, कहते मैं पहली बार देख रहा, कहते मैं तो ऐ लगता कि एजुकेशन तो बहुत दूर की गल है, बच्ची सानू परसों मिली है जी, परसों हाँ जी परसों रात 9 जी दे विच कहे वी मौसम भी उपरों बरसात दा प्रोग्राम मेरा अमेरिका देख रहे सारे ही दर्शकों गिल प्रदीप वालों सत श्री अकाल। अज के प्रोग्राम दे विच गलबात करांगे न्यासरिया के आसरे प्रभ आसरा बारे, क्योंकि असी विदेशों के विचों पंजाब दे विच आउने आ, कोई अपने पिंड दे विच कबड्डी कप करवाउंदा है, कोई मेला लाउंदा है अपने पिंड दे विच बल्ले बल्ले करवाउंदा है, पर अज के प्रोग्राम दे विच असी तुहानू दिखाउण दी कोशिश करांगे भी NRI अपने पंजाब दे विच जे दान की दशा सही कर दे तां किन्नियां दे मूँह दे विच बुरकी पैंदी आ, और इस प्रभ आसरा दे विच किन्ने जाने इत्थे आ जिहड़े मैंटली रिटार्डड ने, जां ओह स्ट्रैस दे विच आ के डिप्रैशन विच चले गए ने, जां छोटे छोटे बच्चे जिहड़े जिन्हां दे माँ प्यो किसी घटना दा शिकार हो गया, वो सारे जिहड़े जिन्हां दा कोई आसरा नहीं उन्हां दा आसरा बनिया प्रभ आसरा। सो अज दे प्रोग्राम दे विच असीं गलबात करांगे शमशेर सिंह होणा दे नाल, उन्हां दे नाल जानण दी कोशिश करांगे भी किवें प्रभ आसरा नूं चला रहे ने ओह, ते नाल दी नाल असी विजिट करांगे अलग अलग सैक्शन जिहड़े बने हुए आ जिहदे विच लेडीज़ दा अलग सैक्शन है, बच्चों का अलग सैक्शन है, बजुर्गों का अलग सैक्शन है, और एक होस्पिटल इन्होंने बनाया हुआ जिहदे विच लोड़वंदा दा इलाज किया जाता है, जे कोई सड़क ते दुर्घटना हो जाती तो असी चक के उन्हूं होस्पिटल नहीं लैके जाते, डरते हैं भी उत्थे साडे ते कोई कार्रवाई ना हो जाए, पर उन्हूं चक के उस प्रभ आसरा दे होस्पिटल दे विच जे कोई लैके आउंदा तां बेशर्त उहदा पहलां इलाज करदे ने फिर कोई होर गल हुंदी। सो प्रभ आसरा दे बारे अज सारी जानकारी लैंदे आ साडे प्रोग्राम मेरा अमेरिका दे जरिए, आओ चलदे आ। न्यासियां दा आसरा प्रभ आसरा, ओह लोक जिन्हां नूं किथे कोई छत नहीं मिलदी उहनां लई प्रभ आसरा रब दा रूप बन के आया। प्रभ आसरा नूं चलाउण वाले शमशेर सिंह जी दे नाल खास गलबात कीती गई, जिन्हां ने दस्सिया कि किवें बेघरे लोकां नूं छत दित्ती जांदी है, ओह बच्चे जिन्हां दे मां-बाप इस दुनिया तों रुखसत हो जांदे ने ਕਿਵੇਂ ਪ੍ਰਭ ਆਸਰਾ ਉਹਨਾਂ ਦੇ ਮਾਪੇ ਬਣਦਾ ਹੈ, ਉਹਨਾਂ ਨੂੰ ਪੜਾ ਲਿਖਾ ਕੇ ਵੱਡੀਆਂ ਨੌਕਰੀਆਂ ਤੱਕ ਲੈ ਕੇ ਜਾਂਦਾ ਹੈ। ਜਾਣਕਾਰੀ ਦੇ ਮੁਤਾਬਕ ਪ੍ਰਭ ਆਸਰਾ ਵੱਲੋਂ ਇੱਕ ਹਸਪੀਟਲ ਵੀ ਚਲਾਇਆ ਜਾ ਰਿਹਾ ਹੈ ਜਿਸ ਵਿੱਚ ਲੋੜਵੰਦ ਲੋਕਾਂ ਦਾ ਇਲਾਜ ਕੀਤਾ ਜਾਂਦਾ ਹੈ। ਆਓ ਆਪਾਂ ਵੀ ਪ੍ਰਭ ਆਸਰਾ ਬਾਰੇ ਹੋਰ ਜਾਣਦੇ ਹਾਂ ਪ੍ਰੋਗਰਾਮ ਮੇਰਾ ਅਮਰੀਕਾ ਜ਼ਰੀਏ।
मेरे नाल इस संस्था के मोढ़ी इस प्रभ आसरा के मोढ़ी शमशेर सिंह होनी ने उन्होंने अज के प्रोग्राम गलबात करांगे। शमशेर सिंह जी वाहेगुरु जी का खालसा वाहेगुरु जी का खालसा वाहेगुरू जी की फतेह। शमशेर सिंह जी अज के प्रोग्राम जिवें पहला गलबात की है भी असी ना प्रभ आसरा बारे दसना चाहते हैं लोगों को प्रभ आसरा है कि और इतने किस तरह के काम होंगे आ और कि आसरा प्रभ आसरा बनता है। नैचुरली मैं महसूस करता भी साढ़े बहुत सारे स्रोते जोड़े है बड़े सकारे सवाल होंगे भी की लोड़ पैगी होनी है इन्हों कहदे वास्ते कोले वेलण लोकां दा काम हुंदा है ते कई तरह दे सवाल हुंदे आ समाज दे। ओ सारे सवाल करांगे पर उस तो पहले दसो प्रभ आसरा है की। ए उहनां नागरिकां दा घर हैगा उहनां नागरिक जिहड़े कि कुछ हालातां करके स्ट्रेस करके डिप्रेशन दे विच चले गए कुछ ऐसे दे हालात होए डिमेंशिया करके घर दे रस्ते भुल गए जी कुछ इकल्ले रह गए अपने घर दे विच जिहड़े कि हुण मतलब पे है ते कोई उहनूं लुक आफ्टर करन वाला नहीं हैगा औलाद नहीं होई या किसी एक बच्चा है वो कितने बहुत दूर रह रहा है या उन्होंने इग्नोर कर दिता या बहुत सारे ऐसा भी ट्रेजडी करके जड़े से ना मतलब घर के निकले अपनी जॉब के उत्ते तो उस तो बाद घर का रास्ता गए भुल ये सोच के तुर रहे कि अपने घर में जा रहे हो सड़कों के दिन तो रात गुजार रहे हैं कोई इनजस्टिस करके कोई टॉर्चर करके कई ने अपने विराम थावान पर छड़ता वो लोग जिन्हों नागरिक जिन्हों ਹੁਣ ਕੇਅਰ ਦਾ ਟ੍ਰੀਟਮੈਂਟ ਦਾ ਤੇ ਰੀਹੈਬਿਲੀਟੇਸ਼ਨ ਦਾ ਮੌਕਾ ਨਹੀਂ ਮਿਲ ਰਿਹਾ। ਬਿਰਧ ਆਸ਼ਰਮ ਤੇ ਪ੍ਰਭ ਆਸਰਾ ਦੇ ਵਿੱਚ ਕੀ ਫਰਕ ਹੈ? ਬਿਰਧ ਤਾਂ ਫਿਰ ਇਕੱਲਾ ਬਿਰਧ ਲਈ ਹੋਏਗਾ ਉਹ ਵੀ ਬਿਰਧ ਦੀ ਕੰਡੀਸ਼ਨ ਹੈ ਕਿ ਜਿਹੜੇ ਬਿਰਧ ਨੂੰ ਕੇਅਰਟੇਕਰ ਦੀ ਲੋੜ ਨਾ ਹੋਵੇ ਜਿਹੜਾ ਵੀਲਚੇਅਰ 'ਤੇ ਨਾ ਹੋਵੇ ਜਿਹੜਾ ਬੈੱਡ ਰਿਡਨ ਨਾ ਹੋਵੇ ਹੁਣ ਇੱਦਾਂ ਦੀਆਂ ਜਿਹੜੀਆਂ ਕੰਡੀਸ਼ਨਾਂ ਬਹੁਤ ਦੇਰ ਤੋਂ ਬਿਰਧ ਆਸ਼ਰਮ ਦੀ ਕਿਹੜੇ ਇੱਕ ਦੀ ਕੈਟਾਗਰੀ ਹੈਗੀ ਹੈ ਹੁਣ ਕਿਸ ਲੈਵਲ ਦੇ ਬਿਰਧਾਂ ਲਈ ਹੈਗਾ ਸਾਡੇ ਇਸ ਤਰ੍ਹਾਂ ਦਾ ਇੱਥੇ ਨਹੀਂ ਇਹ ਉਹਨਾਂ ਨਾਗਰਿਕਾਂ ਲਈ ਹੈ ਜਿਹੜੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਹਨ ਜਿਨ੍ਹਾਂ ਦੇ ਸਿਰ 'ਤੇ ਨਾ ਛੱਤ ਹੈ ਨਾ ਕੋਈ ਸਹਾਰਾ ਨਾ ਕੋਈ ਪਰਿਵਾਰ ਦਾ ਸਹਾਰਾ ਰਿਹਾ ਅਤੇ ਨਾ ਕੋਈ ਸਮਾਜ ਅਤੇ ਸਰਕਾਰ ਦਾ ਸਹਾਰਾ ਰਿਹਾ ਅਤੇ ਜਿਹਦੇ ਵਿੱਚੋਂ ਆ ਕੇ ਉਹ ਵਿਚਾਰੇ ਅਖੀਰ 'ਤੇ ਕਈ ਗਾਉਂਦੇ ਵੀ ਹੁੰਦੇ ਆ ਕਹਿੰਦੇ ਜਦੋਂ ਨਾ ਕੋਈ ਖੁਸ਼ੀਆਂ ਦੇ ਦਿਹਾੜੇ ਆਉਂਦੇ ਆ ਅਤੇ ਕਈ ਵਾਰ ਉਹਨੂੰ ਹਾਲ ਪੁੱਛ ਲੈਂਦਾ ਕੋਈ ਆ ਕੇ ਬਾਹਰੋਂ ਸੱਜਣ ਸਮਾਜਦਾਰ ਦੀ ਕੀ ਹਾਲ ਹੈ ਇੱਕ ਤਾਂ ਮਾਤਾ ਜਿਉਂ ਲੱਗੀ ਬੋਲਣ ਕਹਿੰਦੀ ਲੋਕ ਤਾਂ ਮਤਲਬ ਕਹਿੰਦਾ ਦੀਵਾਲੀ ਸੀ ਲੋਕ ਤਾਂ ਕਹਿੰਦੇ ਦੀਵਾਲੀ ਦੀਆਂ ਖੁਸ਼ੀਆਂ ਮਨਾਉਂਦੇ ਨੇ ਬਥੇਰੀਆਂ ਸਾਡੀ ਕਾਹਦੀ ਦੀਵਾਲੀ ਅੱਖਾਂ ਸਰਕਾਰ ਨੇ ਵੀ ਫੇਰੀਆਂ ਅੱਖਾਂ ਸਮਾਜ ਨੇ ਵੀ ਫੇਰੀਆਂ ਅੱਖਾਂ ਪਰਿਵਾਰ ਨੇ ਵੀ ਫੇਰੀਆਂ ਇੰਨਾ ਕੁਛ ਉਹ ਬੋਲਣ ਲੱਗੀ ਉਹਨਾਂ ਦੇ ਦਿਲ ਦੇ ਵਿੱਚ ਕੀ ਕੁਛ ਭਰਿਆ ਹੋਇਆ ਸੀ ਅੰਦਾਜ਼ ਨਹੀਂ ਲਾ ਸਕਦੇ ਮਤਲਬ ਉਹਨਾਂ ਲੋਕਾਂ ਦਾ ਘਰ ਹੈ ਜਿਨ੍ਹਾਂ ਨੂੰ ਕੇਅਰ ਦਾ ਟ੍ਰੀਟਮੈਂਟ ਦਾ ਰੀਹੈਬਿਲੀਟੇਸ਼ਨ ਦਾ ਪੁਨਰਵਾਸ ਦਾ ਜਿਨ੍ਹਾਂ ਨੂੰ ਮੌਕਾ ਨਹੀਂ ਮਿਲਦਾ ਉਹਨਾਂ ਦੇ ਲਈ ਫਿਰ ਇੱਥੇ ਲਗਭਗ ਡਾਕਟਰ ਪੈਰਾਮੈਡੀਕਲ ਸਟਾਫ ਜਿਹੜਾ ਹੈਗਾ ਕੋਈ 50 ਦੇ ਕਰੀਬ ਪੈਰਾਮੈਡੀਕਲ ਸਟਾਫ ਹੋਣਾ ਅਤੇ 24 ਤੋਂ 25 ਸ਼ਾਇਦ ਜ਼ਿਆਦਾ ਹੀ ਹੈ ਇਸ 'ਤੇ ਵੀ ਡਾਕਟਰ ਇਸ ਵੇਲੇ ਹੁਣ 25 ਡਾਕਟਰ ਹੈਗੇ ਹੈ ਸਾਈਕੈਟ੍ਰਿਸਟ ਖਾਸ ਕਰਕੇ ਜਿਹੜੇ ਇਹਨਾਂ ਦੀ ਬੜੀ ਕਹਿ ਲਓ ਵੀ ਨੇੜੇ ਹੋ ਕੇ ਵਿਜ਼ਿਟ ਕਰਕੇ ਵਾਰ ਵਾਰ ਵੀ ਇਹਨਾਂ 'ਚ ਇੰਪਰੂਵਮੈਂਟ ਹੋ ਸਕੇ ਇਸ ਤਰ੍ਹਾਂ ਦੇ ਫਿਰ ਸਰਕਾਰੀ ਗੈਰ ਸਰਕਾਰੀ ਜਿਹਦੇ ਵਿੱਚ ਸਮਾਜਿਕ ਸੁਰੱਖਿਆ ਅਫਸਰ ਵੀ ਹੈਗੇ ਜਿਹਨਾਂ ਦੇ ਥਰੂ ਫਿਰ ਦਾਖਲ ਹੁੰਦੇ ਆ ਇੱਥੇ ਬਿਲਕੁਲ ਉਹਦੇ ਵਿੱਚ ਸਮਾਜਿਕ ਸੁਰੱਖਿਆ ਅਫਸਰ ਹੋ ਗਏ ਜਾਂ ਫਿਰ ਸਾਡੇ ਕੋਲ ਜਿਹੜੇ ਸਬ ਡਿਵੀਜ਼ਨਲ ਮੈਜਿਸਟ੍ਰੇਟ ਹੈਗੇ ਆ ਨੋਡਲ ਆਫੀਸਰ ਹੈਗੇ ਆ ਜਾਂ ਸੈਕਰੇਟਰੀ ਲੀਗਲ ਸਰਵਿਸ ਸਾਡੀ ਹੋ ਗਈ ਹੋਸਪਿਟਲ ਹੋ ਗਏ ਪੁਲਿਸ ਦੇ ਥਰੂ ਕਾਫੀ ਕੇਸ ਜਿਵੇਂ ਹੁਣ ਰਾਤ ਨੂੰ ਵੀ ਇੱਕ ਬੱਚਾ ਛੋਟਾ ਜਿਹਾ ਬੱਚਾ ਕੋਈ 6 ਤੋਂ 7 ਮਹੀਨੇ ਡਾਕਟਰ ਉਹਦੀ ਏਜ ਦੱਸਦੇ 6 ਤੋਂ 7 ਮਹੀਨੇ ਅਤੇ ਲਗਭਗ 30 ਸਾਲ ਦੇ ਕਰੀਬ 28 ਤੋਂ 30 ਸਾਲ ਦੇ ਵਿੱਚ ਉਹ ਲੇਡੀ ਦੀ ਉਮਰ ਦੱਸਦੇ ਉੱਪਰੋਂ ਬਾਰਿਸ਼ ਪੈ ਰਹੀ ਸੀ ਅਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਡਿਪਰੈਸ਼ਨ ਕਰਕੇ ਘਰ ਦਾ ਰਾਸਤਾ ਭੁੱਲੇ ਅਤੇ ਇਹ ਇੱਕ ਨਾਗਰਿਕ ਜਿਹੜੇ ਹੈਗੇ ਆ ਫਿਰ ਸਾਡੇ ਕੋਲ 2025 ਦੇ ਕਰੀਬ ਜਿਹੜੇ ਆ ਨਾ ਸਾਡੇ ਕੋਲ ਇਹ ਇੱਥੇ ਦਾਖਲ ਹੋਏ ਫਿਰ ਟ੍ਰੀਟਮੈਂਟ ਨਾਲ ਕੇਅਰ ਨਾਲ ਇਹਨਾਂ ਦੇ ਵਿੱਚ ਤਕਰੀਬਨ 1350 ਦੇ ਕਰੀਬ ਹੋਣੇ ਆ ਜਿਹੜੇ ਕਿ ਇੰਪਰੂਵ ਹੋਏ ਅਤੇ ਆਪਣੇ ਪਰਿਵਾਰਾਂ ਨਾਲ ਜਿਹੜੇ ਚਿਰਾਂ ਤੋਂ ਵਿਛੜੇ ਸੀ ਆਪਣੇ ਪਰਿਵਾਰਾਂ ਨਾਲ ਜਾ ਮਿਲੇ ਜਿਹਨਾਂ 'ਚ ਡਾਕਟਰ ਜਿਹਨਾਂ 'ਚ ਪ੍ਰੋਫੈਸਰ ਜਿਹਨਾਂ 'ਚ ਲੈਕਚਰਾਰ ਹੁਣ ਇੱਕ ਲੜਕੀ ਨੂੰ ਸਾਡੇ ਕੋਲ ਜਦੋਂ ਪਾਗਲ ਕਹਿ ਕੇ ਦਾਖਲ ਕਰਾ ਕੇ ਕਹਿੰਦਾ ਪਹਿਲਾਂ ਤਾਂ ਮੈਂ ਉਹਨੂੰ ਕਿਹਾ ਵੀ ਪਾਗਲ ਤੁਸੀਂ ਕਿਉਂ ਕਹਿੰਦੇ ਆ ਲਿਖ ਕੇ ਵੀ ਦੇ ਰਹੇ ਪਾਗਲ ਹੈ ਮੈਂ ਕਿਹਾ ਨਹੀਂ ਕਹਿੰਦੇ ਨਹੀਂ ਇਹਨੇ ਖਾਣਾ ਵੀ ਠੀਕ ਖਾਧਾ ਅਤੇ ਇਹ ਲਾਈਕ ਕਹਿੰਦੇ ਵੀ ਘੁੰਮਦੀ ਫਿਰ ਰਹੀ ਹੈ ਅਤੇ ਬੋਲੀ ਜਾ ਰਹੀ ਹੈ ਮੈਂ ਕਹਿੰਦੀ ਕਈ ਵਾਰ ਸਟ੍ਰੈਸ ਕਰਕੇ ਡਿਪਰੈਸ਼ਨ 'ਚ ਲੋਕ ਚਲੇ ਜਾਂਦੇ ਉਹ ਆਪਾਂ ਕਹਿ ਸਕਦੇ ਹਾਂ ਵੀ ਜਾਂ ਤਾਂ ਕੋਈ ਹੋਮਲੈਸ ਹੈ ਨਾ ਉਹਨੂੰ ਤੁਸੀਂ ਇੱਥੇ ਲਿਆ ਕੇ ਉਹਨੂੰ ਘਰ ਪ੍ਰੋਵਾਈਡ ਕਰਦੇ ਹੋ ਜਾਂ ਆਪਾਂ ਕਹਿ ਦਈਏ ਥੋੜ੍ਹਾ ਜਿਹਾ ਮੈਂਟਲੀ ਰਿਟਾਰਡਡ ਆ ਉਹਨਾਂ ਦੀ ਵੀ ਤੁਸੀਂ ਹੈਲਪ ਕਰਦੇ ਹੋ ਨਾ ਨਾਲ ਹੀ ਦੱਸੋ ਛੋਟੇ ਛੋਟੇ ਬੱਚੇ ਜਿਹੜੇ ਹਾਂਜੀ ਜਿਹੜੇ ਬੱਚੇ ਹੁਣੇ ਜਿਵੇਂ ਅਸੀਂ ਦੇਖਿਆ ਵੈਨ ਦੇ ਵਿੱਚ ਉਤਰ ਰਹੇ ਹੈ ਨਾ ਉਹ ਬੱਚੇ ਛੋਟੇ ਬੱਚੇ ਜਿਵੇਂ ਤੁਸੀਂ ਕਿਹਾ 6 ਮਹੀਨੇ ਦੇ ਬੱਚੇ ਕੀ ਮਾਂ ਪਿਓ ਉਹਨਾਂ ਨੂੰ ਪਾਲਦੇ ਨਹੀਂ ਗੇ ਪੈਦਾ ਕਰਨ ਤੋਂ ਬਾਅਦ ਫਿਰ ਉਹ ਪ੍ਰਭ ਆਸਰਾ ਦਾ ਹਿੱਸਾ ਬਣਦੇ ਨੇ ਇਹਦੇ ਬਹੁਤ ਸਾਰੇ ਮਤਲਬ ਅਲੱਗ ਅਲੱਗ ਤਰੀਕਿਆਂ ਨਾਲ ਸਾਡੇ ਕੋਲ ਪਹੁੰਚਦੇ ਆ ਇੱਕ ਤਾਂ ਉਹ ਹੈਗੇ ਆ ਜਦੋਂ ਬੱਚਾ ਡਿਪਰੈਸ਼ਨ 'ਚ ਗਈ ਲੇਡੀ ਉਹਦੇ ਨਾਲ ਇਹਨਾਂ ਦੇ ਵਿੱਚ ਉਹ ਬੱਚੀਆਂ ਜਿਹੜੀਆਂ ਸੀ ਜਿਹਦੇ ਵਿੱਚ ਵੀ ਉਹਨਾਂ ਨੇ ਮਦਰ ਸੀ ਮਦਰ ਡਿਪਰੈਸ਼ਨ ਦੇ ਵਿੱਚ ਹੈਗੀ ਹੈ ਅਤੇ ਉਹ ਡਿਪਰੈਸ਼ ਛੋਟਾ ਜਿਹਾ ਬੱਚਾ ਅਤੇ ਉਹ ਚੱਕੀ ਫਿਰਦੀ ਇੱਕ ਦੇ 3 ਦਿਨ ਦਾ ਬੱਚਾ ਸੀ 3 ਦਿਨ ਦਾ ਬੱਚਾ ਡਿਲੀਵਰੀ ਕਰਾ ਦਿੱਤੀ ਕਿਸੇ ਨੇ ਅਤੇ ਉਹ ਜਦੋਂ ਉਹਨਾਂ ਨੂੰ ਛੁੱਟੀ ਹੋਈ ਹੈ ਉਹ ਕਹਿੰਦੇ ਜੀ ਹੁਣ ਅਸੀਂ ਤਾਂ ਰਹਿ ਨਹੀਂ ਸਕਦੇ ਤੁਹਾਡੇ ਲਈ ਉਹਨਾਂ ਨੇ ਹੋਸਪਿਟਲ ਡਿਸਚਾਰਜ ਕਰ ਦਿੱਤਾ ਹੁਣ ਜਾਵੇ ਕਿੱਥੇ
ਉਹਨੇ ਫਿਰ ਸਿਵਲ ਹਸਪੀਟਲ ਦੇ ਵਿੱਚੋਂ ਉੱਥੋਂ ਡਿਸਚਾਰਜ ਕਰਾ ਕੇ ਪ੍ਰਭਾਸਰਾ ਸੰਸਥਾ 'ਚ ਦਾਖਲ ਕਰਵਾ ਦਿੱਤਾ। ਤਾਂ ਗਵਰਨਮੈਂਟ ਵੱਲੋਂ ਵੀ ਕੋਈ ਏਡ ਹੁੰਦੀ ਹੈ ਫਿਰ ਪ੍ਰਭਾਸਰਾ? ਗਵਰਨਮੈਂਟ ਨੂੰ ਤਾਂ ਅਸੀਂ ਏਡ ਇਸ ਤਰ੍ਹਾਂ ਮਤਲਬ ਹੈਲਪ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਤੁਸੀਂ ਜਿਹੜੇ ਸੀਰੀਅਸ ਕੇਸ ਹੈ ਇੱਦਾਂ ਦੇ ਹਸਪੀਟਲ 'ਚ ਪਹੁੰਚ ਰਹੇ ਹੈ ਉਹ ਤੁਹਾਡੇ ਕੋਲ ਰੈਫਰ ਕਰਦੇ ਫਿਰ? ਹਾਂ ਸਰ, ਆਪ ਨਹੀਂ ਸਾਹਮਣੇ ਗਵਰਨਮੈਂਟ ਦਾ ਅਦਾਰਾ ਕੋਈ ਸਾਡੇ ਕੋਲ ਅਰੇਂਜਮੈਂਟ ਨਹੀਂ ਹੈ ਕੀ? ਸਰਕਾਰੀ ਹਸਪਤਾਲਾਂ ਦੇ ਵਿੱਚ ਇਸ ਤਰ੍ਹਾਂ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਵੀ ਬੰਦੇ ਨੂੰ ਜੇ ਤੁਸੀਂ ਲੈ ਕੇ ਕੋਈ ਵੀ ਜਾਵੇ ਚੱਕ ਕੇ, ਜੇ ਪਹਿਲੀ ਗੱਲ ਉਹ ਕੋਠੀ 'ਚ ਰੁਲਦੇ ਆ, ਮੈਂ ਆਪਣੀਆਂ ਹੱਡਬੀਤੀਆਂ 'ਚ ਦੱਸ ਰਿਹਾ, ਬਹੁਤ ਥੋੜ੍ਹੀਆਂ ਹੀ ਦੱਸ ਪਾ ਰਿਹਾ ਜੀ। ਹੁਣ ਬੰਦਾ ਰੁਲ ਰਿਹਾ, ਮੈਨੂੰ ਪੁਲਿਸ ਫੋਨ ਕਰ ਰਹੀ ਹੈ, ਐਸ ਐਚ ਓ ਫੋਨ ਕਰ ਰਹੇ, ਮੋਹਾਲੀ ਸ਼ਹਿਰ ਦੀਆਂ ਸਿਟੀ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਮੋਹਾਲੀ ਸ਼ਹਿਰ ਦੇ ਵਿੱਚ ਮੈਨੂੰ ਕਹਿ ਰਹੇ ਵੀ ਇਹ ਹਾਲਾਤ, ਉਹ ਰੋਟੀ ਰੋਟੀ ਕੁਰਲਾ ਰਹੇ ਅਤੇ ਉਹਦੇ ਵਿੱਚ ਜਦੋਂ ਜਿਸ ਵੇਲੇ ਮੈਂ ਉੱਥੇ ਉਹਨਾਂ ਕੋਲ ਲਾਈਕ ਪਹੁੰਚਿਆ ਅਤੇ ਉਸ ਵਿੱਚ ਮੈਂ ਚੀਫ ਜੁਡੀਸ਼ੀਅਲ ਮੈਜਿਸਟਰੇਟ ਨੂੰ ਫੋਨ ਕੀਤਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਡਿਸਟ੍ਰਿਕਟ ਪਹਿਲਾਂ ਉਹਨਾਂ ਨੂੰ ਫੋਨ ਕਰਨ ਤੋਂ ਬਾਅਦ ਉਹ ਕਹਿੰਦੇ ਕਰੀਏ ਕੀ, ਮੈਂ ਕਿਹਾ ਜੀ ਬਿਨਾਂ ਦੇ ਹੋਸਪਿਟਲ ਸ਼ਿਫਟ ਕਰੋ, ਕਹਿੰਦੇ ਜੀ ਰਿਸਪੋਂਸੀਬਿਲਟੀ ਕੌਣ ਲਏਗਾ। ਉਸ ਤੋਂ ਬਾਅਦ ਚਲੋ ਉਹ ਅਸੀਂ ਰਿਸਪੋਂਸੀਬਿਲਟੀ ਲੈ ਕੇ ਅਸੀਂ ਲੈਂਦੇ ਹਾਂ ਅਤੇ ਉਹ ਚਲੋ ਉਹਨਾਂ ਨੂੰ ਇੰਪਰੂਵ ਹੋਣ ਦਾ ਮੌਕਾ ਮਿਲਿਆ ਜੀ। ਦੂਜਾ ਜਿਹੜਾ ਸੀ ਕੋਠੀਆਂ 7 ਕਰੋੜ ਤੋਂ ਉੱਪਰੇ ਹੋਣੀਆਂ ਉਹਨਾਂ ਦੀਆਂ ਜਿਹਨਾਂ ਦੀ ਮੈਂ ਗੱਲ ਕਰ ਰਿਹਾ ਅਤੇ ਉਹਨਾਂ ਦੀ ਪੈਨਸ਼ਨ ਵੀ ਮਤਲਬ 70,000 ਤੋਂ ਉੱਪਰੇ ਹੋ ਗਈ, ਸਟੇਟ ਲੈਵਲ ਦੀਆਂ ਪੋਸਟਾਂ 'ਤੇ ਕੰਮ ਕਰਦੇ ਸੀ। ਦੂਜੇ ਪੈਕ ਦੇ ਵਿੱਚ ਪੜ੍ਹੇ ਹੋਏ ਆ, ਉਹ ਬਹੁਤਾ ਫਰੈਂਡ ਕਹਿੰਦਾ ਅਸੀਂ ਇਕੱਠੇ ਪੜ੍ਹਦੇ, ਕਲਾਸਮੇਟ ਕਹਿੰਦਾ ਮੈਂ ਤੋਂ ਦੇਖ ਨਹੀਂ ਹੁੰਦਾ ਵੀ ਮੈਂ ਹੁਣ ਡਾਇਰੈਕਟਰ ਹੈਲਥ, ਹੁਣ ਮੈਂ ਨਾਮ ਇਸ ਕਰਕੇ ਕਹਿ ਰਿਹਾ ਵੀ ਕਿਉਂਕਿ ਸਾਡਾ ਹਾਸਿਆਂ ਨੂੰ ਦਰਦ ਹੈ ਪੰਜਾਬ ਦਾ, ਬਿਲਕੁਲ ਵੀ ਉਹਨਾਂ ਨੇ ਮਤਲਬ ਉਸ ਲੈਵਲ 'ਤੇ ਵੀ ਗੱਲ ਕਰ ਲਈ ਕਿ ਉਹ ਕਹਿੰਦੇ ਅਸੀਂ ਕਰੀਏ ਕੀ, ਅਤੇ ਉਹ ਕੋਠੀ ਦੇ ਵਿੱਚ ਪਿਆ ਤੜਫ ਰਿਹਾ, 3 ਕੋਠੀਆਂ ਤੱਕ ਜਦੋਂ ਸਮੈਲ ਆਉਣ ਲੱਗ ਗਈ ਅਤੇ ਪਬਲਿਕ ਨੂੰ ਪਰੇਸ਼ਾਨੀ ਜ਼ਿਆਦਾ ਵੱਧ ਗਈ ਅਤੇ ਇੱਥੋਂ ਅਸੀਂ ਐਂਬੂਲੈਂਸ ਲੈ ਕੇ ਗਏ ਅਤੇ ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਮੈਂ ਟਿਫਨ ਦੇ ਡਬਲ, ਉਹਦੀ ਵਰਡਿੰਗ ਹੈ, ਮੈਂ ਡਬਲ ਪੈਸੇ ਦੇ ਕੇ ਇਹਨਾਂ ਅੰਦਰ ਕਹਿੰਦਾ ਉਹਦੇ ਟਿਫਨ ਭੇਜ ਕੇ ਉਹਨੂੰ ਵੀ ਕੁਛ ਨਾ ਕੁਛ ਅੰਦਰ ਤਾਂ ਜਾਵੇ, ਕਹਿੰਦਾ ਹੁਣ ਉਹਦੇ ਅੰਦਰ ਵੜ ਵੀ ਨਹੀਂ ਕੋਈ ਰਿਹਾ ਵੀ ਇੰਨੀ ਸਮੈਲ ਆ ਰਹੀ ਹੈ। ਜਦੋਂ ਅਸੀਂ ਜਾ ਕੇ ਉਹਨਾਂ ਨੂੰ ਰਿਕੁਐਸਟ ਕੀਤੀ, ਬਹੁਤ ਸਾਰੇ ਕੇਸ ਇੱਦਾਂ ਦੇ, ਕਹਿੰਦੇ ਮੈਨੂੰ ਸਾਈਨ ਐਡ ਦੇ ਦੇ, ਬਸ ਜੇ ਮੇਰੀ ਕੋਈ ਹੈਲਪ ਕਰ ਸਕਦਾ ਮੈਨੂੰ ਸਾਈਨ ਐਡ ਦੇ ਦੇ। ਫਿਰ ਬਾਰ-ਬਾਰ ਜਦੋਂ ਅਸੀਂ ਵਿਦੇਸ਼ਾਂ ਦੇ ਵਿੱਚ ਗੱਲ ਕਰਦੇ ਹਾਂ ਉੱਥੇ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਹਾਂ ਵੀ ਤੁਸੀਂ ਪ੍ਰਭ ਆਸਰਾ ਜਾਓ, ਉੱਥੇ ਜਾ ਕੇ ਦੇਖ ਕੇ ਆਓ, ਇਸ ਤਰ੍ਹਾਂ ਦੇ ਹੋਰ ਵੀ ਕਈ ਸੰਸਥਾਵਾਂ ਨੇ, ਹੈ ਨਾ? ਪਰ ਬਾਹਲੇ ਲੋਕਾਂ ਦੇ ਸਵਾਲ ਹੁੰਦਾ ਵੀ ਇਹ ਪੈਸੇ ਇਕੱਠੇ ਕਰਨ ਦਾ ਇੱਕ ਜ਼ਰੀਆ ਬਣਾ ਲਿਆ ਸ਼ਮਸ਼ੇਰ ਸਿੰਘ ਹੋਣਾ ਨੇ, ਹੁਣ ਇਹ ਮਤਲਬ ਇਸ ਤਰ੍ਹਾਂ ਲੋਕਾਂ ਦਾ ਦਰਦ ਦਿਖਾ ਕੇ ਸਾਡੇ ਤੋਂ ਪੈਸੇ ਲੁੱਟਣ ਵਾਲੀ ਇੱਕ ਸੰਸਥਾ ਬਣਾਈ ਆ, ਉਹਨਾਂ ਨੂੰ ਫਿਰ ਤੁਹਾਡਾ ਕੀ ਜਵਾਬ ਹੁੰਦਾ? ਨਹੀਂ, ਉਹਦੇ ਲਈ ਤਾਂ ਬੜਾ ਕਲੀਅਰਲੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਤੁਸੀਂ ਆਓਗੇ ਨਾ, ਇਹਦਾ ਜਵਾਬ ਤਾਂ ਤੁਹਾਨੂੰ ਉਦੋਂ ਮਿਲੇਗਾ। ਮਤਲਬ ਹੁਣ ਮੈਂ ਕਹਿ ਦਾਂ ਕਿ ਤੁਸੀਂ, ਮੈਂ ਉਹਨਾਂ ਨੂੰ ਕਹਿ ਰਿਹਾ, ਮਤਲਬ ਕਿਸੇ ਨੂੰ ਕਹਿੰਦਾ ਵੀ ਲਾਈਕ ਮੈਨੂੰ ਡਾਕਟਰ ਨੇ ਕਿਹਾ ਸੀ ਵੀ ਤੁਸੀਂ ਥੋੜ੍ਹੀ ਜਿਹੀ ਰੈਸਟ ਕਰਨੀ ਹੈ, ਇੰਨੀ ਕੁ ਜ਼ਰੂਰ ਰੈਸਟ ਕਰਨੀ ਹੈ, ਪਹਿਲੇ ਤੁਹਾਡੀ ਮੈਂਟਲ ਹੈਲਥ ਖਰਾਬ ਹੋ, ਮਤਲਬ ਤੁਹਾਡੀ ਸਿਹਤ ਖਰਾਬ ਹੋ ਰਹੀ ਹੈ, ਪਰ ਮੈਨੂੰ ਰੀਅਲੀ ਡਾਕਟਰ ਕਹਿੰਦੇ ਵੀ ਹੈ ਤੁਸੀਂ ਫੋਨ ਜਿਹੜਾ ਹੈਗਾ ਥੋੜ੍ਹੀ ਦੇਰ ਲਈ ਇੱਦਾਂ ਇੱਦਾਂ ਕਰਨਾ। ਮਤਲਬ ਸਾਡੇ ਹਾਲਾਤ ਜਿਹੜੇ ਇੱਥੋਂ ਦੇ ਹੈਗੇ ਆ ਦਿਨ ਅਤੇ ਰਾਤ ਦੇ, ਜਿਸ ਵੇਲੇ ਮਤਲਬ ਕਪੈਸਿਟੀ ਦੀ ਗੱਲ ਕਰੀਏ ਆਪਾਂ, ਹੈ ਨਾ, ਵੀ ਕਿੰਨੇ ਬੰਦਿਆਂ ਨੂੰ ਰੱਖਣ ਦੀ ਜਗ੍ਹਾ ਅਤੇ ਕੀ ਸਾਡੇ ਹਾਲਾਤ ਹੈ ਅਤੇ ਕੀ ਬੈਂਕ ਬੈਲੈਂਸ ਹੈਗੇ ਹੈ, ਜਦੋਂ ਸਾਰਿਆਂ ਨੂੰ ਆਪਾਂ ਨੇੜੇ ਹੋ ਕੇ ਦੇਖੋਗੇ ਤਾਂ ਲੋਕਾਂ ਦਾ ਸਵਾਲ ਇਹ ਹੁੰਦਾ ਵੀ ਤੁਸੀਂ ਇਹਨੂੰ ਕਰ ਕਿੱਦਾਂ ਰਹੇ ਹੋ। ਇੱਕ ਗੱਡੀ ਜਿਹਦੀ ਕਪੈਸਿਟੀ, ਜਿਸ ਦੀ ਕਪੈਸਿਟੀ 5 ਸੀਟਰ ਹੈ, ਉਹਦੇ ਵਿੱਚ ਜਦੋਂ 8 ਬੰਦੇ ਬੈਠੇ ਹੋਣ ਅਤੇ ਦੂਜੇ ਕਹਿਣ ਵੀ ਸਾਨੂੰ ਫਟਾਫਟ ਚੜਾਓ ਵੀ ਅਸੀਂ ਤਾਂ ਖੜ ਖੜ ਕੇ ਥੱਕ ਗਏ, ਜਾਂ ਕਹਿ ਲਓ ਵੀ ਅਸੀਂ ਮਰ ਰਹੇ ਹਾਂ ਭੁੱਖ ਨਾਲ ਅਤੇ ਘਰ ਜਾਣਾ ਅਤੇ ਠੰਡ ਵੀ ਹੈ ਅਤੇ ਉੱਪਰੋਂ ਭੁੱਖੇ ਪਿਆਸੇ ਵੀ ਹੈਗੇ ਹੈ, ਹੁਣ ਇੱਥੇ ਜੇ ਗੱਡੀ 8 ਸੀਟਰ ਵੀ ਹੈਗੀ ਨਾ ਸਾਡੀ, ਤਾਂ ਇਹਦੇ ਵਿੱਚ 14 ਤੋਂ ਉੱਪਰ ਬੰਦੇ ਬੈਠੇ ਹੋਣਗੇ ਇਸ ਵੇਲੇ, ਔਰ ਉਹ ਬੰਦੇ ਵੀ ਵਿਚਾਰੇ ਕਿਸੇ ਦੀ ਲੱਤ ਦੇ ਦੰਦੀ ਵੱਢਦਾ ਕੋਈ, ਅਤੇ ਕਿਸੇ ਦੇ ਗੋਡੇ ਦੇ ਦੰਦੀ ਵੱਢਦਾ ਹੈ, ਅਤੇ ਕਿਸੇ ਦੀ ਵਿਚਾਰੇ ਦਾ ਗੋਡਾ ਟੁੱਟਿਆ ਹੋਇਆ ਹੈਗਾ, ਅਤੇ ਕਿਸੇ ਦੇ ਫ੍ਰੈਕਚਰ ਹੋਇਆ ਹੋਇਆ ਹੈਗਾ। ਉਹ ਜਿਹੜੇ 8 ਸੀਟਰ ਗੱਡੀ ਦੇ ਵਿੱਚ 14 ਬੰਦੇ ਬੈਠੇ ਹੋਣ, ਜਦ ਦੇਖੂਗਾ ਨਾ ਬੰਦਾ, ਅਤੇ ਫਿਰ ਉਹਦੇ ਅੰਦਰੋਂ ਜਵਾਬ ਮਿਲੂਗਾ। ਤੁਸੀਂ ਗੱਲ ਜ਼ਮੀਰ ਦੀ ਕਰੀ ਸੀ, ਇਹ ਮੈਨੂੰ ਸੁਣਨ ਨੂੰ ਬਹੁਤ ਘੱਟ ਮਿਲਦੀ ਹੈ ਵੀ ਜ਼ਮੀਰ 'ਚ ਉਹਨਾਂ ਦੇ ਫਿਰ ਆਵਾਜ਼ ਆਊਗੀ ਜਿਹੜੀ ਨਾ, ਹੁਣ ਅਸੀਂ ਸੁਣ ਕੇ ਇਹ ਗੱਲ ਬਹੁਤ ਜ਼ਰੂਰੀ ਹੈ ਸੋਚਣੀ ਕਿ ਵਾਕਿਆ ਹੀ ਪੈਸਾ, ਇੱਕ ਮਿੰਟ ਲੱਗਦਾ ਹੈ ਕਿ ਬੰਦੇ ਦੀ ਪ੍ਰੋਪਰਟੀ ਵੇਖਣੀ, ਸੰਸਥਾ ਤੋਂ ਬਾਅਦ, ਸੰਸਥਾ ਤੋਂ ਪਹਿਲਾਂ ਜੇ ਮੇਰੇ ਕੋਲ ਕੋਈ ਘਰ ਹੈਗਾ ਸੀ, ਹੈਗਾ ਸੀ ਰਿਕਾਰਡ ਦੇ ਵਿੱਚ ਹੈਗਾ, ਸੰਸਥਾ ਤੋਂ ਬਾਅਦ ਕੀ ਕੋਈ ਘਰ ਬਣਿਆ, ਪ੍ਰੋਪਰਟੀ ਗਈ ਹੈ ਕਿ ਬਣੀ ਹੈ, ਇਹਨੂੰ ਇਨਕੁਆਇਰੀ ਕਰਨੀ ਚਾਹੀਦੀ ਹੈ। ਬਿਲਕੁਲ, ਕਿਉਂਕਿ ਜਦੋਂ ਖੂਨ ਪਸੀਨੇ ਦੀ ਕਮਾਈ, ਨਾਲੇ ਜਦੋਂ ਕੋਈ ਇਨਕੁਆਇਰੀ ਕਰੂਗਾ ਉਹਨੂੰ ਪਤਾ ਲੱਗੂਗਾ ਵੀ ਸਹੀ ਕੀ ਹੈ, ਗਲਤ ਕੀ ਹੈ, ਕਿਉਂਕਿ ਆਮ ਤੌਰ ਤੇ ਅਸੀਂ ਦੇਖਿਆ ਜਾਂਦਾ ਜਿਵੇਂ ਖਾਲਸਾ ਏਡ ਸੰਸਥਾ ਹੈ ਜਾਂ ਹੋਰ ਕਈ ਸੰਸਥਾਵਾਂ ਹੈ, ਲੋਕੀ ਬਹੁਤ ਵੱਡੇ ਲੈਵਲ ਤੇ ਉਹਨਾਂ ਨੂੰ ਫੰਡ ਦਿੰਦੇ ਹੈ ਨਾ, ਫਿਰ ਉਹਨਾਂ ਤੋਂ ਹਿਸਾਬ ਕਿਤਾਬ ਪੁੱਛਣ ਦਾ ਵੀ ਉਹਨਾਂ ਦਾ ਫਰਜ਼ ਬਣਦਾ ਹੈ। ਜੇ ਤੁਹਾਡੇ ਕੋਲੇ ਕੋਈ ਆਉਂਦਾ ਹੈ ਵੀ ਤੁਹਾਡੇ ਕੋਲੇ ਕੀ ਸਾਲ ਦੀ ਡੋਨੇਸ਼ਨ ਆਉਂਦੀ, ਕਿੰਨੇ ਲੱਗਦੇ, ਕਿਵੇਂ ਤੁਹਾਡੇ ਕੋਲੇ, ਉਹ ਤਾਂ ਨੈਟ ਤੇ ਪਿਆ ਸਾਡਾ, ਨੈਟ ਤੇ ਪਿਆ, ਉੱਥੋਂ ਸਾਰੇ ਚੈੱਕ ਕਰ ਸਕਦੇ ਹੋ, ਬਿਲਕੁਲ ਕਲੀਅਰ ਪਿਆ ਸਾਰਾ ਕੁਝ। 3 ਮਹੀਨੇ ਬਾਅਦ ਸਾਡਾ ਕੋਈ ਵੀ ਸੇਵਾ ਜਿਹੜੀ ਸਾਨੂੰ ਬਾਹਰੋਂ ਆਉਂਦੀ ਹੈ, ਕੋਈ ਸ਼ੱਕ ਨਹੀਂ, ਤੁਸੀਂ ਵੀ ਖੂਨ ਪਸੀਨੇ ਦੀ ਕਮਾਈ 'ਚ ਸਾਨੂੰ ਕੰਟਰੀਬਿਊਟ ਕਰਦੇ, ਕੋਈ ਸ਼ੱਕ ਨਹੀਂ, ਅੱਜ ਵੀ ਕੀਤਾ, ਕਿਉਂਕਿ ਰਿਐਲਿਟੀ ਤਾਂ ਰਿਐਲਿਟੀ ਹੈ ਨਾ ਹੁਣ ਇਹ। ਅਤੇ ਮੈਂ ਬੜਾ ਹੈਰਾਨ ਹੁੰਦਾ ਹੁੰਦਾ
ਇਹ ਵਾਕਈ ਦੂਜੇ ਦੀ ਜ਼ਮੀਰ ਨੂੰ ਜਗਾ ਸਕਦੀ ਹੈ ਜਿਨ੍ਹਾਂ ਦੀ ਜ਼ਮੀਰ ਅਜੇ ਸੁੱਤੀ ਪਈ ਹੈ ਨਾ। ਪਰ ਜਿਨ੍ਹਾਂ ਤੱਕ ਗੱਲ ਪਹੁੰਚ ਰਹੀ ਹੈ ਵਿਦੇਸ਼ਾਂ ਦੇ ਵਿੱਚ, ਉਹ ਬਹੁਤ ਹੀ ਸਤਿਕਾਰਯੋਗ ਸਾਡੇ ਸੱਜਣ, ਜਿਨ੍ਹਾਂ ਦੀ ਸਹਾਇਤਾ ਨਾਲ ਹੁਣ ਤੱਕ 1900 ਲੋਕ ਜਿਹੜੇ ਇੰਪਰੂਵ ਹੋ ਕੇ ਰੀਯੂਨਾਈਟ ਹੋ ਗਏ, ਜਿਨ੍ਹਾਂ ਦੇ ਵਿੱਚ ਡਾਕਟਰ ਵੀ ਸੀ। ਉਹ ਫਿਰ ਆਪਣੇ ਘਰਾਂ ਨੂੰ ਵਾਪਸ ਚਲੇ ਜਾਂਦੇ ਨੈਚੁਰਲੀ। ਉਹ ਤਾਂ ਮਤਲਬ ਬੰਦੇ ਆਪਣੇ ਮਤਲਬ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਵੀ MSc ਜੂਲੋਜੀ ਨੂੰ ਪਾਗਲ ਕਹਿ ਕੇ ਦਾਖਲ ਕਰਾ ਗਏ ਸੀ ਨਾ, ਅਤੇ ਅਸੀਂ ਸੈਕਟਰੀ ਸਾਡੇ ਜਿਹੜੇ ਉਹ ਤੁਰੰਤ ਉਹਨੇ ਟ੍ਰੀਟਮੈਂਟ ਸ਼ੁਰੂ ਕਰ ਦਿੱਤਾ। ਡੇਢ ਮਹੀਨੇ ਦੇ ਅੰਦਰ ਉਹਨੂੰ ਯਾਦਾਸ਼ਤ ਵਾਪਸ ਆਈ, ਉਹਨੇ ਫੋਨ ਦੱਸਿਆ ਮਿਸ਼ਨ ਮਿਲਾਪ ਦੇ ਤਹਿਤ, ਅਸੀਂ ਕਮਿਸ਼ਨ ਮਿਲਾਪ ਮਿਲਾਪ ਦਾ ਮਿਸ਼ਨ ਹੈ ਨਾ, ਉਹਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹੁੰਦੇ ਵੀ ਜਲਦੀ ਜਲਦੀ ਇਹਨਾਂ ਦੇ ਵਾਰਸ ਲੱਭਣ। ਜਿਹਨਾਂ ਬੱਚਿਆਂ ਦਾ ਕੋਈ ਨਹੀਂ ਹੈਗਾ, ਕੋਈ ਕਰੈਡਲ 'ਚ ਆ ਗਿਆ, ਕੋਈ ਇੱਥੇ ਜਨਮ ਲਿਆ, ਉਹ ਬਹੁਤ ਸਾਡੇ ਬੱਚੇ ਹੋਰ ਤਰ੍ਹਾਂ ਦੇ ਵੀ ਹੈਗੇ ਆ, ਬਿਲਕੁਲ ਜਿਹਨਾਂ ਦਾ ਕੋਈ ਨਹੀਂ ਹੈਗਾ, ਉਹ ਚਾਈਲਡ ਵੈਲਫੇਅਰ ਕਮੇਟੀ ਥਰੂ ਸਾਡੇ ਕੋਲ ਆਉਂਦੇ ਆ, ਉਹਨਾਂ ਲਈ ਤਾਂ ਦਿਨ ਰਾਤ ਉਹਨਾਂ ਦਾ ਪੜ੍ਹਾਈ ਦਾ, ਉਹਨਾਂ ਦੇ ਗੇਮਸ ਦਾ, ਨੈਸ਼ਨਲ ਲੈਵਲ 'ਤੇ ਖੇਡਦੇ ਆ, ਗੋਲਡ ਮੈਡਲਿਸਟ ਕਈ ਬਹੁਤ ਬੱਚੇ ਆ ਸਾਡੇ, ਹੈ ਨਾ। ਬਿਲਕੁਲ, ਅਤੇ ਇਸ ਕਰਕੇ ਇਹ ਸਾਰੀਆਂ ਚੀਜ਼ਾਂ, ਉਹ ਬੱਚੀ ਨੇ ਥੋੜ੍ਹੀ ਦੇਰ ਬਾਅਦ ਵੀ ਆਪਣਾ ਨੰਬਰ ਦੱਸਿਆ, ਭਰਾ ਭੱਜਿਆ ਆਇਆ ਉਹਦਾ, ਅਤੇ ਜਿਹੋ ਜਿਹੇ ਹਾਲਾਤਾਂ ਵਿੱਚ ਹੈਗਾ ਸੀ, ਅਖਬਾਰ ਦੀ ਕਟਿੰਗ, ਪੁਲਿਸ ਦੀ ਰਿਪੋਰਟ ਸਾਰੀ ਉਹਨੇ, ਅਤੇ ਮੈਂ ਕਿਹਾ ਗੱਲ ਕੀ ਹੋਈ ਸੀ, ਕਹਿੰਦਾ ਮਦਰ ਦੀ ਅਚਨਚੇਤ ਡੈਥ ਹੋ ਗਈ, ਇਹ ਬਰਦਾਸ਼ਤ ਨਹੀਂ ਕਰ ਸਕੀ। ਮੈਂ ਕਿਹਾ ਵੀ ਗੁੰਮ ਕਿੱਦਾਂ ਹੋ ਗਈ ਘਰ 'ਚੋਂ? ਕਹਿੰਦੇ ਵੀ ਕਾਲਜ 'ਚ ਗਈ ਸੀ। ਮੈਂ ਕੀ ਕਰਦੀ ਹਾਂ? ਕਹਿੰਦੇ MSc ਜੂਲੋਜੀ ਕਰਨ ਤੋਂ ਬਾਅਦ ਹੁਣ ਲੈਕਚਰਰ ਲੱਗੀ ਸੀ, ਅਤੇ ਜਦੋਂ ਉਹਨੂੰ ਪੁੱਛਿਆ ਵੀ ਤੁਸੀਂ ਫਿਰ ਇੱਥੇ ਕਿੱਦਾਂ ਇਹ ਸੜਕ 'ਤੇ ਕਿੱਦਾਂ ਪਹੁੰਚ ਗਏ? ਕਹਿੰਦੇ ਜੀ ਮੈਂ ਤਾਂ ਇਹ ਸੋਚ ਕੇ ਤੁਰ ਰਹੀ ਸੀ ਆਪਣੇ ਘਰ ਨੂੰ ਜਾ ਰਹੀ ਹਾਂ, ਪਰ ਮੈਨੂੰ ਘਰ ਦਾ ਪਤਾ ਨਹੀਂ ਸੀ ਲੱਗ ਰਿਹਾ। ਇਹ ਸਟੇਟਮੈਂਟ ਬਹੁਤ ਸਾਰੀਆਂ ਔਰਤਾਂ ਨੇ, ਲੜਕੀਆਂ ਨੇ ਅਤੇ ਨੌਜਵਾਨਾਂ ਨੇ ਦਿੱਤੀ ਕਿ ਅਸੀਂ ਇਹ ਸੋਚ ਕੇ ਤੁਰ ਰਹੇ ਸੀ ਕਿ ਆਪਣੇ ਘਰ ਨੂੰ ਜਾ ਰਹੇ ਹਾਂ। ਮੈਂ ਕਿਹਾ ਇੰਨੀ ਦੇਰ ਸੜਕ 'ਤੇ ਕਿੱਦਾਂ ਨਿਕਲੀ ਫਿਰ? ਉਹ ਕਹਿੰਦੇ ਕੱਪੜੇ ਕਾਲੇ ਹੋ ਜਾਂਦੇ ਸੀ, ਕੋਈ ਕੱਪੜੇ ਦੇ ਸਾਨੂੰ ਇੰਨਾ ਕੁ ਯਾਦ ਆ ਰਿਹਾ, ਭੁੱਖ ਲੱਗਦੀ ਸੀ, ਅਸੀਂ ਢਾਬਿਆਂ 'ਤੇ ਵੀ ਰੋਟੀ ਮੰਗਦੇ ਸੀ, ਫਿਰ ਸਾਡੇ ਕੋਲੋਂ ਬਰਤਨ ਵਜਾਉਂਦੇ ਸੀ, ਸਾਡੀ ਸਿਹਤ ਖਰਾਬ ਹੋ ਜਾਂਦੀ ਸੀ, ਇਗਨੋਰ ਕਰਦੇ ਸੀ, ਫਿਰ ਅੱਗੇ ਤੁਰ ਜਾਂਦੇ ਸੀ ਇਹ ਸੋਚ ਕੇ ਕਿ ਆਪਣੇ ਘਰ ਨੂੰ ਜਾ ਰਹੇ ਹਾਂ, ਪਰ ਸਾਨੂੰ ਕਲੈਰਿਟੀ ਹੈ ਨਹੀਂ ਸੀ ਸਾਡਾ ਘਰ ਹੈ ਕਿੱਥੇ। ਕਿਤੇ ਕਿਤੇ ਸਰਕਾਰਾਂ ਵੱਲੋਂ ਕੋਈ ਇੱਥੇ ਦਾਬਾ ਵੀ ਪਾਇਆ ਗਿਆ ਤੁਹਾਡੇ 'ਤੇ ਵੀ ਇਹ ਕੰਮ ਤਾਂ ਸਰਕਾਰਾਂ ਦੇ ਸੀ, ਤੁਸੀਂ ਕਰ ਰਹੇ ਹੋ, ਅਤੇ ਕਿਤੇ ਨਾ ਕਿਤੇ ਉਹਨਾਂ ਦੀ ਇਹਦੇ ਵਿੱਚ ਨੈਗੇਟਿਵਿਟੀ ਹੁੰਦੀ ਹੈ, ਉਹਨਾਂ ਵੱਲੋਂ ਕਿਸੇ ਵੱਲੋਂ ਤੁਹਾਨੂੰ ਆ ਕੇ ਇੱਥੇ ਤੰਗ ਪਰੇਸ਼ਾਨ ਕੀਤਾ ਗਿਆ? ਵੈਸੇ ਚਲੋ ਤੁਹਾਡੀ ਗੱਲ ਦੀ ਭਾਵਨਾ ਤਾਂ ਮੈਂ ਸਮਝ ਰਿਹਾ, ਪਰ ਮੈਂ ਤਾਂ ਜਵਾਬ ਵੱਖਰੇ ਢੰਗ ਨਾਲ ਮੇਰਾ ਦੇਣਾ ਸੁਭਾਅ ਹੈ, ਜਾਂ ਅੰਦਰੋਂ ਕਹਿ ਲਓ ਮੇਰੀ ਜ਼ਮੀਰ 'ਚੋਂ ਨਿਕਲਦਾ ਵੀ ਸਾਨੂੰ ਤੰਗ ਤਾਂ ਕੀ ਕਰਨਾ ਹੁੰਦਾ, ਜਿਹੜਾ ਬੰਦਾ ਆਪ ਖੁਦ ਤੰਗ ਹੈਗਾ ਅਤੇ ਉਹ ਇਹੋ ਕੰਮ ਕਰਦਾ ਹੁੰਦਾ, ਜਿਹੜਾ ਖੁਦ ਤੰਗ ਹੁੰਦਾ ਉਹ ਇਹ ਕੰਮ ਕਰਦਾ ਹੁੰਦਾ ਵੀ ਨਾਗਰਿਕ ਨੂੰ ਬਚਾਉਣ ਦੇ ਲਈ ਜੇ ਕਿਸੇ 'ਤੇ ਦਬਾਅ ਪਾਉਣਾ ਤਾਂ ਮੈਨੂੰ ਤੰਗ ਹੈ, ਅਤੇ ਦੂਜੇ ਦਾ ਤੰਗ ਹੋਣਾ ਸਾਡਾ ਤੰਗ ਹੋਣਾ ਸਾਡੇ 'ਤੇ ਡਿਪੈਂਡ ਕਰਦਾ। ਅਤੇ ਜਿਹੜੇ ਤੁਹਾਡੀ ਹੈਲਪ ਕਰਦੇ ਲੋਕ ਇੱਥੇ, ਉਹ ਜ਼ਿਆਦਾਤਰ ਜਿਹੜੇ NRIs ਨੇ ਕਿ ਇੱਥੋਂ ਦੇ ਲੋਕ ਵੀ ਹੈਗੇ ਆ? ਕਿਉਂਕਿ ਮੈਨੂੰ ਪਤਾ ਇੱਥੇ ਵੀ ਲੋਕਾਂ ਕੋਲ ਇੰਡੀਆ ਦੇ ਵਿੱਚ ਰਹਿੰਦੇ ਹੋਏ ਵੀ ਇੰਨਾ ਪੈਸਾ ਹੈ ਜਿਹੜੇ ਬਾਹਰਲਿਆਂ ਨੂੰ ਮਾਤ ਪਾ ਸਕਦੇ ਆ, ਕਿ ਇੱਥੋਂ ਵੀ ਲੋਕ ਤੁਹਾਡੇ ਨਾਲ ਉਸੇ ਤਰ੍ਹਾਂ ਜੁੜਦੇ ਆ ਕਿ ਨਹੀਂ? ਇੱਥੇ ਸਾਡੇ ਕੋਲ ਇੱਥੋਂ ਵੀ ਸੰਗਤ ਆਉਂਦੀ ਹੈ, ਅਤੇ ਉਹਦੇ ਵਿੱਚ ਜਦੋਂ ਨਾ ਬਾਹਰ ਕੋਈ 3-wheeler ਵਾਲਾ, ਮੈਂ ਰਾਤ ਨੂੰ ਜਦੋਂ ਕਈ ਵਾਰ ਗੇੜਾ ਮਾਰਦਾ ਖੜਿਆ ਹੁੰਦਾ ਬਾਹਰ, ਅਤੇ ਉਹ ਵਿਚਾਰਾ 4-wheeler ਵਾਲਾ ਜਿਹਦੇ ਟਰੱਕ ਜਿਹਦੇ ਟਾਇਰ ਵੀ ਨਹੀਂ, ਟਾਇਰ ਮਤਲਬ ਰਬੜਾਂ 'ਤੇ ਆਏ ਹੋਏ ਹੈ, ਜਦੋਂ ਉਹ ਪੈਸੇ ਵਿੱਚ ਪਾ ਕੇ ਜਾਂਦਾ, ਫਿਰ ਮੇਰੇ ਮਨ 'ਚ ਆਉਂਦਾ ਵੀ ਇੰਨੀ ਸਾਡੀ ਅਜੇ ਇੰਡੀਆ ਵਿੱਚ ਇਨਸਾਨੀਅਤ ਮਰੀ ਨਹੀਂ ਹੈਗੀ ਵੀ ਸਾਨੂੰ ਅੱਗੇ ਲੱਗਣ ਵਾਲੇ ਬੰਦੇ ਚਾਹੀਦੇ ਆ, ਅਤੇ ਉਹਨਾਂ ਦੀਆਂ ਨੀਤਾਂ ਜਿਹੜੇ ਹੈ ਨਾ, ਨੀਤਾਂ ਉਹਨਾਂ ਦੀ ਰਿਫਲੈਕਸ਼ਨ ਜਦੋਂ ਇਹਨਾਂ ਨੂੰ ਮਿਲੂਗੀ ਨਾ, ਵੀ ਫਿਰ ਤਾਂ ਉਹ ਤੁਹਾਨੂੰ ਪਤਾ ਹੀ ਆ ਹੁਣ 3-wheeler ਵਾਲਾ ਕਿੰਨਾ ਕਮਾਉਂਦਾ ਹੋਊਗਾ, ਟਾਇਰ ਲੱਗੇ ਨਹੀਂ ਹੈਗੇ ਅਤੇ ਪੈਸੇ ਪਾ ਕੇ ਜਾਂਦਾ, ਅਤੇ ਮੋਟਰਸਾਈਕਲ 'ਤੇ ਨੌਜਵਾਨ ਸਾਡੇ ਜਦੋਂ ਉਹ ਪੈਸੇ ਪਾ ਕੇ ਜਾਂਦੇ ਆ, ਇੰਨਾ ਰਿਸਕ ਲੈ ਕੇ ਕਈ ਵਾਰ ਉਹ ਮਤਲਬ ਕਹਿ ਲਓ ਰੋਡ ਵੀ ਚੱਲ ਰਿਹਾ ਹੁੰਦਾ ਅਤੇ ਉੱਧਰ ਠੰਡ ਵੀ ਇੰਨੀ ਹੈਗੀ ਹੈ, ਅਤੇ ਮੈਨੂੰ ਇਹ ਫੀਲ ਹੁੰਦਾ ਵੀ ਇਨਸਾਨੀਅਤ ਇੰਨੀ ਖਤਮ ਨਹੀਂ ਹੋਈ ਵੀ ਸਾਨੂੰ ਜੋ ਉਹ ਜੇ ਚਾਹੀਦੇ ਆ ਬੰਦੇ ਅੱਗੇ ਲੱਗਣ ਵਾਲੇ ਅਤੇ ਸਮਾਜ ਦੇ ਵਿੱਚ ਤਾਂ ਤਬਦੀਲੀ ਆ ਸਕਦੀ ਹੈਗੀ ਹੈ। ਅਤੇ ਦਬਾਅ ਦੀ ਜਿਹੜੀ ਤੁਸੀਂ ਗੱਲ ਕਹਿੰਦੇ ਆ, ਇਹ ਆਪਣੀ ਆਪਣੀ ਵੱਖਰੀ ਵੱਖਰੀ ਸਾਰਿਆਂ ਦੀ ਸੋਚ ਹੈਗੀ। ਹੁਣ ਵੀ ਅਸੀਂ ਇੱਕ ਜਵਾਨਤ ਕਰਾਈ ਹੈ ਜੇ, ਅਤੇ ਦੂਜਾ ਹੁਣ ਨੋਟਸ ਮੁੱਲਾਂ ਦਾ ਬਾਹਰ ਵੀ ਲੱਗਿਆ ਵਾ ਹੋਣਾ ਵੀ ਤੁਸੀਂ ਬਿਜਲੀ ਜਿਹੜੀ ਹੈਗੀ ਹੈ ਜੀ, ਇੰਨਾ ਅਸੀਂ ਸੰਗਤ ਦੇ ਸਹਿਯੋਗ ਨਾਲ ਲਗਭਗ 40 lakh ਰੁਪਇਆ ਲਾ ਕੇ ਸੋਲਰ ਪੈਨਲ ਲਾਏ ਹਾਂ ਵੀ ਸਾਨੂੰ ਬਿਜਲੀ ਦਾ ਬਿੱਲ ਨਾ ਦੇਣਾ ਪਵੇ। ਉਹ 'ਚ ਮੀਟਰ ਮੂਟਰ ਜੇ ਕਿਤੇ ਖਰਾਬ ਹੁੰਦੇ ਉਹ ਸਰਕਾਰ ਨੇ ਚੇਂਜ ਕਰਨੇ ਹੁੰਦੇ, ਅਸੀਂ ਕਹਿ ਦਿੰਦੇ ਹਾਂ ਉਹ ਨਹੀਂ ਜੀ ਸਾਨੂੰ ਉਹਦੇ ਵਿੱਚ ਫਿਰ ਬਿੱਲ ਬੁੱਲ ਲਾ ਕੇ ਇੰਨੇ ਆਏ ਕੋਵਿਡ ਇੰਟਰੈਕਟਲੀ ਬਾਂਹ ਮਰਾਉਣ ਦੀ ਕੋਸ਼ਿਸ਼ ਤਾਂ ਕਰਦੇ ਆ, ਅਤੇ ਉਹਦੇ ਵਿੱਚ ਫਿਰ ਆ ਬਿਲਡਿੰਗ ਦਾ ਪੈਸਾ ਦਿਉ। ਹੁਣ ਬਿਲਡਿੰਗ ਦੇ ਪੈਸੇ ਮੈਂ ਕਿਹਾ ਬਿਲਡਿੰਗ ਤਾਂ ਉਹਨਾਂ ਨਾਗਰਿਕ ਯੂਜ਼ ਕਰ ਰਹੇ ਆ, ਇਹਦੇ ਵਿੱਚ ਵੜ ਕੇ ਤਾਂ ਦੇਖੋ ਤੁਹਾਨੂੰ ਤਾਂ ਇੱਕ ਬੈੱਡ 'ਤੇ 2-2 ਪਏ ਦਿਖਣੇ ਵੀ ਇਹ ਉਹਨਾਂ ਨਾਗਰਿਕਾਂ ਦੀ ਹੈਗੀ ਆ ਜਿਹੜੇ ਨਾਗਰਿਕ ਸਰਕਾਰ ਨੇ ਭੇਜੀਆਂ, ਜਿਹੜੇ ਪੁਲਿਸ ਨੇ ਭੇਜੀਆਂ, ਜਿਹੜੇ ਹੋਸਪਿਟਲ ਨੇ ਭੇਜੀਆਂ, ਜਿਹੜੇ ਮੈਜਿਸਟਰੇਟ ਨੇ ਭੇਜੇ, ਜਿਹੜੇ MLA ਨੇ ਭੇਜੇ, ਜਿਹਦੇ ਵਿੱਚ ਸਰਕਾਰਾਂ ਭੇਜ ਰਹੀਆਂ, ਇਹ ਸਰਕਾਰ ਦੇ ਨਾਗਰਿਕ ਹੈ, ਪ੍ਰਭ ਆਸਰਾ ਦੀ ਕੋਈ ਫੈਕਟਰੀ ਥੋੜ੍ਹਾ ਹੈਗੀ ਹੈ। ਪਹਿਲੀ ਗੱਲ ਤਾਂ ਬਿੱਲ ਮਤਲਬ ਇਹਦਾ ਆਲਰੇਡੀ ਅਸੀਂ ਜਿਹੜਾ ਹੈਗਾ ਸਿਸਟਮ ਏਡਾ ਵੱਡਾ ਲਾਇਆ, ਸਾਨੂੰ ਉਹਦੀ ਕਲੈਰਿਟੀ ਕਰ ਦਿਉ, ਉਹ ਕਲੈਰਿਟੀ ਨਹੀਂ ਹੋ ਰਹੀ, ਫਿਰ ਉਹ ਬਿੱਲ ਦੇ ਉੱਤੇ ਬਿੱਲ ਕਰਕੇ ਹੁਣ ਫਿਰ ਆ ਨੋਟਸ ਲਾ ਦਾ 50 lakh ਰੁਪਏ ਦਾ ਫਲਾਉਣਾ ਇੱਦਾਂ, ਹੈ ਨਾ। ਅਤੇ ਸਾਡੀ ਸਰਕਾਰ ਚੰਗੇ ਕੰਮ ਵੀ ਕਰਦੀ ਹੈ, ਪਰ ਇਹਨਾਂ ਨੂੰ ਬੁਰੀ ਵੱਡੀ ਗਿਣਤੀ ਸਮਾਜਿਕ ਸੁਰੱਖਿਆ ਅਤੇ ਮੈਂਟਲ ਹੈਲਥ ਇਹਦੇ
ਤੇ ਸਾਨੂੰ ਜਾ ਕੇ ਮੈਂ ਹੁਣ ਤੁਹਾਡੇ ਥਰੂ ਬੋਲ ਰਿਹਾ ਦੇਖ ਲਓ ਤੁਹਾਡੇ ਥਰੂ ਮੈਂ ਮੈਸੇਜ ਦੇਣਾ ਚਾਹ ਰਿਹਾ ਹੈ ਮੇਰਾ ਵੀ ਦਿਲ ਜਿਹੜਾ ਹੈਗਾ ਤੁਹਾਨੂੰ ਪਤਾ ਹੀ ਹੈ ਨਾ ਜਦੋਂ ਦਿਲ ਦੀ ਗੱਲ ਜਿਹੜੀ ਹੈਗੀ ਹੈ ਉਹਨਾਂ ਨਾਲ ਕੀਤੀ ਜਾ ਸਕਦੀ ਹੈਗੀ ਹੈ ਨਾ ਜਿਹਨਾਂ ਦੇ ਗੱਲ ਵੀ ਸੁਣਨ ਵਾਲੇ ਹੈਗੇ ਹੈ ਤੇ ਉਹ ਜਦੋਂ ਹੁਣ ਇਹ ਸੀਨ ਕ੍ਰੀਏਟ ਕਰਕੇ ਦੇਖੋ ਵੀ ਤਾਂ ਵੱਡੀ ਐਮਰਜੈਂਸੀ ਕੀ ਹੋਊਗੀ ਫਿਰ ਹੁਣ ਉੱਥੇ ਕਾਨੂੰਨ ਇਜਾਜ਼ਤ ਨਹੀਂ ਦੇ ਰਿਹਾ ਕਿ ਤੁਸੀਂ ਉਹਨਾਂ ਨੂੰ ਬਚਾਓ ਜਾ ਕੇ ਅਤੇ ਬਚਾਉਣ ਵਾਸਤੇ ਦਰਵਾਜ਼ਾ ਤੋੜਨਾ ਪੈਣਾ ਦਰਵਾਜ਼ਾ ਤੋੜਨਾ ਪੈਣਾ ਅਤੇ ਸੈਕਟਰੀ ਜਿਹੜਾ ਨਾਲ ਚਾਹੀਦਾ ਹੈਗਾ ਇਕੱਲਾ ਸੈਕਟਰੀ ਕਹਿੰਦਾ ਮੈਂ ਕੁਛ ਨਹੀਂ ਕਰ ਸਕਦਾ ਮੇਰੇ ਨਾਲ ਪੁਲਿਸ ਚਾਹੀਦੀ ਹੈ ਵੀ ਕੱਲ੍ਹ ਨੂੰ ਬਿਆਨ ਕੁਛ ਦਿੱਤਾ ਇਹਨਾਂ ਨੇ ਅਤੇ ਮਤਲਬ ਮੈਂ ਕੁਛ ਨਹੀਂ ਕਰ ਸਕਦਾ ਕਾਨੂੰਨ ਐਸਾ ਬਣਿਆ ਹੋਇਆ ਉਸ ਚੀਜ਼ ਤੋਂ ਵੀ ਬਚਣਾ ਪੈਂਦਾ ਨਹੀਂ ਬਚਣਾ ਕਿੱਥੇ ਜੇ ਬਚੂੰਗੇ ਤਾਂ ਫਿਰ ਨਾਗਰਿਕ ਨੇ ਮਰ ਜਾਣਾ ਉਸ ਵੇਲੇ ਅਸੀਂ ਇਹੀ ਕਹਿੰਦੇ ਹਾਂ ਵੀ ਸਾਨੂੰ ਤੁਸੀਂ ਸੂਲੀ 'ਤੇ ਟੰਗ ਦਿਓ ਪਰ ਸਾਨੂੰ ਬਚਾ ਲੈਣ ਦਿਓ ਆਪਣੇ ਨਾਗਰਿਕ ਨੂੰ ਅਸੀਂ ਕੋਵਿਡ 'ਚ ਵੀ ਇਹੀ ਕਹਿੰਦੇ ਰਹੇ ਵੀ ਸਟ੍ਰੈਟਜੀ ਬਣਾ ਦਿਓ ਸਾਨੂੰ ਕੰਮ ਕਰਨਾ ਹੈ ਅਸੀਂ ਜੇ ਕਹੀਏ ਨਾ ਬਚਣਾ ਪੈਂਦਾ ਜੇ ਅਸੀਂ ਬਚਣ ਦੇ ਐਂਗਲ 'ਚ ਆ ਗਏ ਤਾਂ ਫਿਰ ਤਾਂ ਕੁਛ ਵੀ ਨਹੀਂ ਕਰ ਸਕਦੇ ਅਸੀਂ ਬਚਾ ਨਹੀਂ ਸਕਦੇ ਇੱਕ ਗੱਲ ਹੋਰ ਮੈਂ ਦੇਖੀ ਆਪਾਂ ਨਾ ਸਾਰਾ ਇਹ ਪ੍ਰਭ ਆਸਰਾ ਜਿਹੜਾ ਵਿਜ਼ਿਟ ਕਰਨਾ ਸਾਰਿਆਂ ਨੇ ਆਪਾਂ ਜਾਣਾ ਹੈ ਨਾ ਸਾਰਿਆਂ ਆਪਾਂ ਦਰਸ਼ਕਾਂ ਨੂੰ ਦਿਖਾਉਣਾ ਵੀ ਪ੍ਰਭ ਆਸਰਾ ਦੇ ਵਿੱਚ ਹੈ ਕੀ ਹੈ ਨਾ ਬ੍ਰੇਕ ਤੋਂ ਬਾਅਦ ਇੱਕ ਛੋਟਾ ਜਿਹਾ ਸਵਾਲ ਦੱਸੋ ਵੀ ਇੱਥੇ ਮੈਂ ਦੇਖਿਆ ਗੁਰਦਾਸ ਮਾਨ ਸਾਹਿਬ ਹੋਣੀ ਆਏ ਉਹਨਾਂ ਨੇ ਆਪਣੇ ਬੇਟੇ ਦਾ ਮੇਰੇ ਖਿਆਲ ਮੰਗਣੇ ਤੋਂ ਬਾਅਦ ਜਾਗੋ ਇੱਥੇ ਹੈ ਨਾ ਬਾਅਦ ਇੱਕ ਕਮਰ ਬਾਈਕ ਹੈ ਨਾ ਕਮਰ ਗਰੇਵਾਲ ਹੈ ਨਾ ਉਹ ਆਏ ਸੈਲੀਬ੍ਰਿਟੀ ਇਸ ਤਰ੍ਹਾਂ ਆਉਂਦਾ ਹੈ ਬਿਨ ਬੁਲਾਇਆ ਸੈਲੀਬ੍ਰਿਟੀ ਜਿਹੜਾ ਆਪ ਆ ਕੇ ਇੱਥੇ ਅਤੇ ਫਿਰ ਲੋਕਾਂ ਦੇ ਵਿੱਚ ਪ੍ਰਭਾਵ ਜਿਹੜਾ ਪ੍ਰਭ ਆਸਰਾ ਦਾ ਬਦਲਦਾ ਹੈ ਵਧੀਆ ਹੁੰਦਾ ਨਹੀਂ ਲੋਕਾਂ ਨੂੰ ਬੜਾ ਇਸ ਚੀਜ਼ ਨੂੰ ਉਹ ਲਾਈਕ ਐਟੀਟਿਊਡ ਬਦਲਦਾ ਕਿ ਹੁਣ ਜਿਵੇਂ ਸਤਿੰਦਰ ਸੱਤਾ ਅੱਜ ਇੱਥੇ ਕਾਫੀ ਟਾਈਮ ਲਾ ਕੇ ਗਏ ਅਤੇ ਮੈਨੂੰ ਲੱਗਦਾ ਵੀ ਸਵੇਰੇ 7 ਵਜੇ ਆ ਕੇ ਕਾਫੀ ਦੇਰ ਆਇਆ ਵਿਹੜੇ ਦੇ ਵਿੱਚ ਇਹਨਾਂ ਬੱਚਿਆਂ ਦੇ ਨਾਲ ਮਤਲਬ ਅੱਥਰੂ ਵੀ ਵਹਾਈ ਜਾ ਰਹੇ ਸੀ ਅਤੇ ਆਪਣਾ ਰੁਮਾਲ ਵੀ ਗਿੱਲਾ ਕਰੀ ਜਾ ਰਹੇ ਸੀ ਉਹ ਵੀ ਮਹਿਸੂਸ ਕਰ ਰਹੇ ਸੀ ਕਹਿੰਦੇ ਮੈਂ ਪਹਿਲੀ ਵਾਰ ਦੇਖ ਰਿਹਾ ਕਹਿੰਦੇ ਮੈਨੂੰ ਤਾਂ ਐਂ ਲੱਗਦਾ ਵੀ ਐਜੂਕੇਸ਼ਨ ਤਾਂ ਬਹੁਤ ਦੂਰ ਦੀ ਗੱਲ ਹੈ ਹੈਲਥ ਜਿਹੜੀ ਹੈ ਉਹ ਇਸ ਹੱਦ ਤੱਕ ਮਤਲਬ ਸਾਡੀ ਇਗਨੋਰ ਹੋ ਜੇ ਵੀ ਫਿਰ ਤਾਂ ਮੇਰੇ ਲਈ ਤਾਂ ਕਹਿੰਦੇ ਮੈਨੂੰ ਇਹ ਮਹਿਸੂਸ ਹੋ ਰਿਹਾ ਵੀ ਸਾਨੂੰ ਤਾਂ ਬਹੁਤ ਬਹੁਤ ਕੁਛ ਅਸੀਂ ਜਿਹੜਾ ਹੈਗਾ ਜੀ ਦੇਖੇ ਨਹੀਂ ਰਹੇ ਸ਼ਮਸ਼ੇਰ ਜੀ ਆਪਾਂ ਚੱਲੀਏ ਅੰਦਰ ਅਗਲੇ ਸੈਗਮੈਂਟ ਦੇ ਵਿੱਚ ਹੁਣ ਦਰਸ਼ਕਾਂ ਨੂੰ ਦਿਖਾਉਂਦੇ ਹਾਂ ਅਸੀਂ ਸੋ ਆਓ ਦਰਸ਼ਕੋ ਤੁਹਾਨੂੰ ਵੀ ਅਗਲੇ ਸੈਗਮੈਂਟ ਦੇ ਵਿੱਚ ਲੈ ਕੇ ਚੱਲਦੇ ਹਾਂ ਅਤੇ ਅੱਜ ਦੇ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕੁਰਾਲੀ ਦੇ ਵਿੱਚ ਜਿਹੜਾ ਇੱਥੇ ਬਣਿਆ ਹੋਇਆ ਹੈ ਪ੍ਰਭ ਆਸਰਾ ਅਸੀਂ ਪ੍ਰਭ ਆਸਰਾ ਵਿਜ਼ਿਟ ਕੀਤਾ ਹੋਇਆ ਅੱਜ ਸੋ ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਪ੍ਰਭ ਆਸਰਾ ਦੇ ਵਿੱਚ ਕਿਸ ਤਰ੍ਹਾਂ ਦਾ ਇੱਥੇ ਕੰਮਕਾਰ ਚੱਲਦਾ ਸ਼ਮਸ਼ੇਰ ਜੀ ਦੱਸੋ ਹੁਣ ਆਪਾਂ ਕਿੱਥੇ ਜਾ ਰਹੇ ਹਾਂ ਇਹ ਆਪਾਂ ਫੀਮੇਲ ਵਿੰਗ ਹੈ ਜੀ ਸਾਡਾ ਇਹ ਇੱਥੇ ਲਗਭਗ 200 ਦੇ ਕਰੀਬ ਲੇਡੀਜ਼ ਹੈਗੀਆਂ ਜਿਹੜੀਆਂ ਕਿ ਡਿਪਰੈਸ਼ਨ ਤੋਂ ਪੀੜਤ ਹੈ ਜੀ ਜਿਹਨੇ ਆਪਣੇ ਘਰ ਦੇ ਰਸਤੇ ਭੁੱਲ ਗਈਆਂ ਪ੍ਰਸ਼ਾਸਨ ਦੇ ਥਰੂ ਜਿਵੇਂ ਮੈਂ ਗੱਲ ਕਰ ਰਿਹਾ ਸੀ ਵੀ ਪੁਲਿਸ ਦੇ ਥਰੂ ਹਸਪੀਟਲਾਂ ਦੇ ਥਰੂ ਸਾਡੇ ਕੋਲ ਅਕਸਰ ਇਹ ਲੇਡੀਜ਼ ਫਿਰ ਪਹੁੰਚਦੀਆਂ ਰਹਿੰਦੀਆਂ ਦਿਨ ਨੂੰ ਵੀ ਅਤੇ ਰਾਤ ਨੂੰ ਵੀ ਜੀ ਜਿਵੇਂ ਕੋਵਿਡ ਦੇ ਵਿੱਚ ਕੋਈ ਹੱਲ ਨਹੀਂ ਸੀ ਸਾਡੇ ਕੱਲ੍ਹ ਵੀ ਡਿਪਰੈਸ਼ਨ ਵਾਲੇ ਨਾਗਰਿਕਾਂ ਲਈ ਕਦੀ ਵੀ ਕੋਈ ਐਸੀ ਵਾਰਡ ਨਹੀਂ ਬਣੀ ਜਿਹਦੇ ਵਿੱਚ ਅਸੀਂ ਕਹੀਏ ਵੀ ਡਿਪਰੈਸ਼ਨ ਦਾ ਨਾਗਰਿਕ ਉੱਥੇ ਰੱਖ ਕੇ ਉਹਨੂੰ ਠੀਕ ਹੋਣ ਦਾ ਮੌਕਾ ਵਾਹਿਗੁਰੂ ਜੀ ਕੀ ਫਤਿਹ ਕੀ ਹਾਲ ਹੈ ਜੀ ਸਤਿ ਸ੍ਰੀ ਅਕਾਲ ਠੀਕ ਹੈ ਅਤੇ ਕੁਛ ਡਿਪਰੈਸ਼ਨ ਜ਼ਿਆਦਾ ਹੈ 80% ਜਿਹੜੀਆਂ ਹੈਗੀਆਂ ਬੀਬੀਆਂ ਡਿਪਰੈਸ਼ਨ ਇਹਨਾਂ ਦੇ ਵਾਰਡ ਆ ਜੀ ਅੰਦਰ ਠੀਕ ਹੈ ਜੀ ਹਾਂਜੀ ਸੱਟ ਲੱਗੀ ਜੀ ਤੁਹਾਨੂੰ ਅੱਛਾ ਜੀ ਹੁਣ ਕਿੱਦਾਂ ਤੁਸੀਂ ਹਾਂ ਅੱਗੇ ਨਾਲੋਂ ਫਰਕ ਪੈ ਗਿਆ ਅੱਛਾ ਸ਼ਬਦ ਸੁਣਾ ਦੋ ਕੋਈ ਫਿਰ ਸੁਣਾ ਦੋ ਕੁਛ ਸ਼ਾਬਾਸ਼ ਵਾਹਿਗੁਰੂ ਵਾਹਿਗੁਰੂ ਬਹੁਤ ਸਟਰੋਂਗ ਸੋ ਇੱਥੇ ਸੌਂਦੇ ਆ ਜੀ ਇਹ ਬੈਡਸ ਇਹਨਾਂ ਦੇ ਲਈ ਇਹਨਾਂ ਦੇ ਹਾਂਜੀ ਇੱਥੇ ਆਰਾਮ ਕਰਦੇ ਹੈਗੇ ਤੇ ਇਹ ਕਾਲਜ 'ਚ ਕਿਹੜੇ 'ਚ ਪੜ੍ਹਦੇ ਸੀ ਤੁਸੀਂ ਕਿਹੜੇ ਕਾਲਜ 'ਚ ਪੜ੍ਹਦੇ ਸੀ ਪਟਿਆਲਾ ਯੂਨੀਵਰਸਿਟੀ 'ਚ ਡਬਲ ਐਮ ਏ ਵੈਰੀ ਗੁੱਡ ਵੈਰੀ ਗੁੱਡ ਬਹੁਤ ਇੰਟੈਲੀਜੈਂਟ ਹੈ ਜੀ ਬਹੁਤ ਸ਼ਾਬਾਸ਼ ਸ਼ਾਬਾਸ਼ ਸੋ ਇਸ ਅੱਗੇ ਆਪਾਂ ਇਹ ਸੋ ਲੇਡੀਜ਼ ਇੱਥੇ ਮੋਸਟਲੀ ਲੇਡੀਜ਼ ਆ ਸਾਰੀਆਂ ਇਹ ਸਾਰਾ ਲੇਡੀਜ਼ ਦਾ ਵਿੰਗ ਹੈ ਜੀ ਇਹ ਠੀਕ ਹੈ ਜੀ ਤੇ ਇਸ ਜਿਹੜੀਆਂ ਉਹ ਫਿਰ ਅੱਗੇ ਅਲੱਗ ਅਲੱਗ ਵਿੰਗਾਂ ਜੀ ਸਾਰਿਆਂ ਦੇ ਛੋਟੇ ਬੱਚਿਆਂ ਦੇ ਅਲੱਗ ਹੈ ਲੜਕੀਆਂ ਦਾ ਅਲੱਗ ਹੈ ਮੇਲ ਦਾ ਅਲੱਗ ਹੈ ਅਤੇ ਇਹ ਸਾਰੀਆਂ ਫਿਰ ਸਾਨੂੰ ਅਲੱਗ ਅਲੱਗ ਮਤਲਬ ਬਿਲਡਿੰਗਾਂ ਜਿਹੜੀਆਂ ਹੈਗੀਆਂ ਇਹਨਾਂ ਦੀ ਲੋੜ ਮੁਤਾਬਕ ਫਿਰ ਇਹਨਾਂ ਦੀ ਰੂਟੀਨ ਜਿਹੜਾ ਐਕਟੀਵਿਟੀ ਸਵੇਰ ਤੋਂ ਸ਼ੁਰੂ ਹੋ ਜਾਂਦੀ ਹੈ ਓਕੇ ਜੀ ਕੀ ਕੀ ਕੁਛ ਹੁੰਦਾ ਇੱਥੇ ਸਵੇਰੇ ਸਵੇਰੇ ਮਤਲਬ ਕਹਿ ਲਓ ਵੀ ਪਹਿਲਾਂ ਤਾਂ ਸਵੇਰੇ ਸਭ ਤੋਂ ਪਹਿਲਾਂ 4:30 ਵਜੇ ਇਸ਼ਨਾਨ ਸ਼ੁਰੂ ਹੋ ਜਾਂਦਾ ਜੀ ਅਤੇ ਉਸ ਤੋਂ ਬਾਅਦ 7 ਵਜੇ ਤੱਕ ਚਾਹ ਹੋ ਜਾਂਦੀ ਤਿਆਰ ਹੋ ਗਈ ਜਦੋਂ ਮੇਰੇ ਜੀ ਫਿਰ ਉਸ ਤੋਂ ਬਾਅਦ 8:30 ਵਜੇ ਲੰਗਰ ਹੋ ਜਾਂਦਾ
उस तो बाद नाल ही मेडिसिन शुरू हो जाती है, फिर प्रेयर योगा तो इन्होंने अलग अलग एक्सरसाइज, फिर इन्होंने म्यूजिक दे बहुत इंजॉय करते। पिछली बार देखे रिक्रिएशन उन्होंने सी काफ़ी है ना, मतलब एक गाने वगैरह भी सुनाते सी बहुत अच्छे बहुत अच्छे। इन्हों को कहोगे थोड़ा जहा कुछ इस तरह का भी ताकि आपां ठीक है दर्द का बयान कर रहे हैं पर नाल दी नाल ना इन्हों का हाँ जी थोड़ा जहा जिवें एक्टिविटी अपनी हुण कल म्यूजिक दी जिहड़ी जिहड़ी करदे हैं केड़ी-केड़ी करदे हैं म्यूजिक थेरेपी करदे हैं ही डांस थेरेपी हुंदी है फिजियोथेरेपी हुंदी है म्यूजिक थेरेपी करी कोई जां डांस म्यूजिक भी करा दो आपां थोड़ा टाइम पहले ही कीता कोई नहीं करा दो ओके वेरी गुड। और उधर क्रोशिया भी बुन रहे नाल दी नाल है ना जी अपनी सिलाइयां बुन रहे हैं बहुत ये ते की करदे हैं ये की कर रहे हैं अच्छा सो ये मनुखता दी सेवा जी असली है ना तुसी जो इन्हां नूं सांभ रहे हो ये मनुखता दी असली सेवा। लोकी कह रहे हैं भी प्रभ आसरा दे विच की हुंदा सो प्रभ आसरा दे विच हर तरह की एक्टिविटी हुंदी है जिते इन्हां नूं सांभिया जांदा उत्थे इन्हां दे मन परचावे दे लई सारा काम हुंदा अच्छा बच्चे डॉक्टर बनना है कोई इंजीनियर बनना है बच्चे देखो 400 मीटर की रेस इन्हें भी लाई 400 मीटर अच्छा जी 400 मीटर ला लो हिसाब ਜਿਹੜਾ ਕਹਿੰਦਾ ਮੈਂ ਲਾਈ ਨਾ ਕਿੰਨੇ ਬੱਚੇ ਆ ਤੁਹਾਡੇ ਕੋਲ ਇਸ ਵਿੰਗ ਦੇ ਵਿੱਚ ਹਾਂ ਬੱਚੇ ਜਿਹੜੇ ਸਾਡੇ ਹੋਣਗੇ ਨੀਅਰ ਅਬਾਊਟ 80 ਦੇ ਕਰੀਬ ਹੋਣਗੇ ਓਕੇ ਸੋ ਇਹ ਸਕੂਲ ਜਾਂਦੇ ਆ ਰੈਗੂਲਰ ਸਕੂਲ ਆਉਂਦੇ ਆ ਤੁਹਾਡੀਆਂ ਆਪਣੀਆਂ ਵੈਣਾ ਉਹਦੇ ਵਿੱਚ ਹਾਂ ਜੀ ਬਿਲਕੁਲ ਸੰਗਤ ਦੀ ਹੀ ਹੈ ਕਹ ਲੋ ਵੀ ਸੰਗਤ ਨੇ ਜਿਹਨਾਂ ਤੱਕ ਤੁਸੀਂ ਆਵਾਜ਼ ਪਹੁੰਚਾ ਰਹੇ ਬਿਲਕੁਲ ਮੈਂ ਉਹਨਾਂ ਨੂੰ ਫੇਰ ਸਲੂਟ ਕਰਦਾ ਉਹਨਾਂ ਨੂੰ ਜਿੱਥੋਂ ਤੱਕ ਮਤਲਬ ਇਹ ਆਵਾਜ਼ ਤੁਸੀਂ ਪਹੁੰਚਾ ਰਹੇ ਹੋ ਵੀ ਉਹ ਸੱਜਣਾ ਦੇ ਸਹਿਯੋਗ ਨਾਲ ਇਹਨਾਂ ਬੱਚਿਆਂ ਨੂੰ ਐਜੂਕੇਸ਼ਨ ਦਾ ਇਹਨਾਂ ਬੱਚਿਆਂ ਨੂੰ ਇਹ ਮਾਹੌਲ ਜਿਹੜਾ ਹੈ ਕਈ ਵਾਰ ਬੱਚਿਆਂ ਨੂੰ ਅਸੀਂ ਦੇਖਦੇ ਘਰਾਂ 'ਚ ਨਹੀਂ ਇੰਨਾ ਖੁਸ਼ ਰਹਿੰਦੇ ਜਿੰਨਾ ਆਪਸ ਵੀ ਲੜਦੇ ਵੀ ਹੁੰਦੇ ਖੁਸ਼ ਵੀ ਬਹੁਤ ਰਹਿੰਦੇ ਅਤੇ ਇਹ ਸਾਰਾ ਕੁਛ ਉਹਨਾਂ ਦੇ ਸਹੀ ਹੋਣਾ ਕਿਸੇ ਦੇ ਪੇਰੈਂਟਸ ਦੀ ਕੋਈ ਪ੍ਰੋਬਲਮ ਸੀ ਤਾਂ ਬੱਚਾ ਇੱਥੇ ਆ ਗਿਆ ਜਾਂ ਜਿਹੜਾ ਤੁਸੀਂ ਬਾਹਰ ਝੂਲਾ ਲਾਇਆ ਹੋਇਆ ਸੀ ਹੈ ਨਾ ਉਹਦੇ ਵਿੱਚ ਕਿੰਨੇ ਬੱਚੇ ਇੱਥੇ ਪਹੁੰਚੇ 17 ਬੱਚੇ ਹੁੰਦੇ 17 ਬੱਚੇ ਉਹ ਝੂਲੇ ਦੇ ਰਾਹੀਂ ਜਿਹੜੇ ਮਾਂ ਪਿਓ ਪੈਦਾ ਕਰ ਦਿੰਦੇ ਪਰ ਉਸ ਤੋਂ ਬਾਅਦ ਪਾਲ ਨਹੀਂ ਸਕਦੇ ਜਾਂ ਪਾਲਣਾ ਨਹੀਂ ਚਾਹੁੰਦੇ ਉਹ ਇੱਥੇ ਫਿਰ ਛੱਡ ਜਾਂਦੇ ਬਹੁਤ ਸਾਰੇ ਉਹਨਾਂ ਦੇ ਇੱਕ ਵੱਖਰੇ ਜੇ ਸਾਹਮਣੇ ਆਉਂਦੀਆਂ ਚੀਜ਼ਾਂ ਕਈ ਵਾਰ ਹੈ ਨਾ ਜਿਹੜੀਆਂ ਲਾਈਕ ਅਦਰਵਾਈਜ਼ ਬੱਚਾ ਛੱਡਣਾ ਬੰਦਾ ਆਪ ਹਰਾਨੀ ਹੁੰਦੀ ਨਹੀਂ ਪੰਛੀ ਨਹੀਂ ਛੱਡ ਸਕਦੇ ਸਾਡੇ ਛੋਟੇ ਜਿਹੇ ਬੱਚੇ ਦੇ ਬੁਖਾਰ ਹੋ ਜੇ ਤਾਂ ਅਸੀਂ ਨਾ ਮਤਲਬ ਸਾਰੇ ਟੈਨਸ਼ਨ ਦੇ ਵਿੱਚ ਆ ਜਾਂਦੇ ਹਾਂ ਅਤੇ ਇੱਥੇ ਤੁਸੀਂ ਇੰਨੇ ਬੱਚਿਆਂ ਦੀ ਟੇਕ ਕੇਅਰ ਕਰ ਰਹੇ ਹੋ ਇਹ ਪ੍ਰਭ ਆਸਰਾ ਹੈ ਇਹ ਪ੍ਰਭੂ ਦਾ ਆਸਰੇ ਨਾਲ ਕਰ ਰਹੇ ਹਾਂ ਜੀ ਸੰਗਤ ਦੇ ਸਹਿਯੋਗ ਨਾਲ ਅਤੇ ਪ੍ਰਭੂ ਦੇ ਆਸਰੇ ਨਾਲ ਅਤੇ ਇਹ ਸਾਡੇ ਇੱਥੇ ਫਿਰ ਬੱਚਿਆਂ ਦੀ ਪੜ੍ਹਾਈ ਤੋਂ ਬਾਅਦ ਉਹਨਾਂ ਦੀ ਟਿਊਸ਼ਨ ਵਗੈਰਾ ਉਹ ਸਾਰਾ ਟੀਚਰ ਹੈ ਜੀ ਸਪੈਸ਼ਲ ਇੱਥੇ ਓਕੇ ਇੱਥੇ ਹੀ ਹੁੰਦੇ ਸਪੈਸ਼ਲ ਐਜੂਕੇਟਰ ਆ ਦੇਖੋ ਸਪੈਸ਼ਲ ਐਜੂਕੇਟਰ ਜਿਹੜੇ ਕਾਉਂਸਲਿੰਗ ਕਰਦੇ ਆ ਨੈਨੀ ਕੇਅਰ ਟੇਕਰ ਹੈਗੇ ਆ ਠੀਕ ਹੈ ਹਰ ਤਰ੍ਹਾਂ ਦੀ ਮਤਲਬ ਜਿਹੜੀ ਇਹਨਾਂ ਬੱਚਿਆਂ 'ਚ ਇੱਕ ਇੱਕ ਬੱਚੇ ਦੀ ਇਹੋ ਜਿਹੀ ਸਟੋਰੀ ਹੈ ਮਤਲਬ ਹੁਣ ਦੇਖੋ ਤੁਸੀਂ ਦੇਖੋਗੇ ਛੋਟੀਆਂ ਬੱਚੀਆਂ ਤੁਸੀਂ ਦੇਖੀਆਂ ਵੀ ਹੋਣੀਆਂ ਪਹਿਲਾਂ ਹਾਂਜੀ ਹਾਂਜੀ ਉਸ ਵੇਲੇ ਦਿਨਾਂ ਵੀ ਹੋਣੀਆਂ ਬਿਲਕੁਲ ਛੋਟੀਆਂ ਸੀ ਉਦੋਂ ਦਿਨਾਂ ਵੀ ਹੋਣੀਆਂ ਤੇ ਹੁਣ ਦੇਖੋ ਪਹਿਲੀ ਵਿੱਚ ਜਿਹੜੀ ਇੱਧਰ ਸਭ ਤੋਂ ਹਾਂ ਇਹਦੀ ਹਿਸਟਰੀ ਮਤਲਬ ਮਦਰ ਹੈ ਡਿਪਰੈਸ਼ਨ 'ਚ ਕਿਵੇਂ ਪ੍ਰੈਗਨੈਂਟ ਮਿਲੀ ਸਾਡੇ ਕੋਲ ਉਹਨੇ ਕੁਛ ਦੇਰ ਬਾਅਦ ਬੱਚੇ ਨੂੰ ਜਨਮ ਦਿੱਤਾ ਪਰ ਉਹਦੀ ਮੈਂਟਲ ਹਾਲਤ ਨਾ ਠੀਕ ਹੋਣ ਕਰਕੇ ਬੱਚੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਡਾਕਟਰਾਂ ਨੇ ਬਿਲਕੁਲ ਅਲੱਗ ਕਰਤਾ ਇਹ ਬੱਚੀ ਨੂੰ ਮਾਂ ਦਾ ਦੁੱਧ ਵੀ ਨਸੀਬ ਨਹੀਂ ਹੋਇਆ ਅਤੇ ਉਹ ਫੀਡਰ 'ਤੇ ਪਲੀ ਅਤੇ ਚਲੋ ਫਿਰ ਕੁਛ ਜਿਵੇਂ ਜਿਵੇਂ ਹਾਲਾਤ ਹੈ ਨਾ ਕੁਛ ਇੰਪਰੂਵ ਹੋਏ ਅਤੇ ਵਾਰਸ ਮਿਲ ਗਏ ਉਹ ਕਹਿੰਦੇ ਜੀ ਸਾਨੂੰ ਨਹੀਂ ਪਤਾ ਬੱਚੀ ਕਿਹਦੀ ਅਸੀਂ ਬੱਚੀ ਨਹੀਂ ਲਿਜਾ ਸਕਦੇ ਹੁਣ ਇਸ ਬੱਚੀ ਦੀ ਇੱਦਾਂ ਦੇ ਕਈ ਕੇਸ ਹੈ ਵੀ ਇਸ ਬੱਚੀ ਦੀ ਦੁਨੀਆਂ 'ਚ ਪਤਾ ਹੀ ਨਹੀਂ ਇਹਨੂੰ ਵੀ ਕੋਈ ਮਾਂ ਵੀ ਹੁੰਦੀ ਹੈ ਕੋਈ ਬਾਪ ਵੀ ਹੁੰਦਾ ਕੋਈ ਘਰ ਵੀ ਹੁੰਦਾ ਜਿਵੇਂ ਸਾਡਾ ਫੈਮਿਲੀ ਸਟਰਕਚਰ ਹੈ
ਇਹਨਾਂ ਨੇ ਇੱਥੇ ਹੀ ਮਤਲਬ ਇਹਨਾਂ ਦੇ ਦਿਨ ਤੇ ਇੱਥੇ ਹੀ ਰਾਤ ਇੱਥੇ ਸਕੂਲ ਬੜੀਆਂ ਜਾਂ ਗੱਲ ਕਰਦੇ ਮੈਨੂੰ ਹੋਰ ਬੁੱਕਸ ਚਾਹੀਦੀਆਂ ਮੈਨੂੰ ਹੋਰ ਬੁੱਕਸ ਚਾਹੀਦੀਆਂ ਜਿਹੜੀ ਤੁਸੀਂ ਗੱਲ ਕਹਿੰਦੇ ਨਾ ਵੀ ਪਤਾ ਨਹੀਂ ਕਿਸੇ ਨੇ ਕੀ ਬਣਨਾ ਉਸ ਮਾਲਕ ਦੀ ਪ੍ਰਭੂ ਦੀ ਕਿਰਪਾ ਦੇ ਨਾਲ ਤੇ ਸੰਗਤ ਦੇ ਸਹਿਯੋਗ ਨਾਲ ਤੱਕ ਜਿਵੇਂ ਇੱਥੋਂ ਬੱਚੇ ਫਿਰ ਪੜ੍ਹ ਲਿਖ ਕੇ ਕੋਈ ਵੱਡੀ ਪੋਸਟ ਤੇ ਕਿੱਥੋਂ ਤੱਕ ਪਹੁੰਚ ਚੁੱਕੇ ਆ ਪ੍ਰਭਾ ਸਾਹਿਬ ਜਿਹੜੇ ਲੋਕਾਂ ਨੇ ਇੱਕ ਵਾਰੀ ਨਕਾਰਤੇ ਸੀ ਵੀ ਸਾਡੇ ਨਹੀਂ ਜਵਾਕ ਇਹ ਜਾਂ ਹਨਾ ਕੋਈ ਵੀ ਇੱਦਾਂ ਦੇ ਜਾਂ ਵੈਸੇ ਕੋਈ ਇੱਥੇ ਜਿਹੜਾ ਤੁਸੀਂ ਰੋਡ ਤੋਂ ਲਿਆਂਦਾ ਹੋਵੇ ਤੇ ਅੱਜ ਉਹ ਵਧੀਆ ਤਿਆਰੀ ਕਰ ਰਹੇ ਹਾਂ ਕੁਛ ਬਣਨਾ ਲੜਕੀਆਂ ਹੁਣ ਪੰਜਾਬ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਏਡੀ ਵੱਡੀ ਪਾਪੂਲੇਸ਼ਨ ਹੈ 15ਵੇਂ ਨੰਬਰ ਤੇ ਆਈ ਬੱਚੀ ਜਿਹੜੀ ਕਿ ਸਾਡੇ ਕੋਲ ਗੁਰਦੁਆਰਾ ਸਾਹਿਬ ਵਾਲੇ ਛੱਡ ਕੇ ਗਏ ਸੀ ਖੇਡਦੇ ਸੀ ਬੱਚੇ ਖੇਡਦੇ ਸੀ ਵੈਰੀ ਗੁੱਡ ਵੈਰੀ ਗੁੱਡ ਹਾਂਜੀ ਹਾਂ ਕੀ ਅੱਛਾ ਤੁਸੀਂ ਬੁਲਾਉਂਦੇ ਹੋ ਹਾਂਜੀ ਕੀ ਹਾਲ ਹੈ ਹੈ ਕੀ ਹਾਲ ਹੈ ਠੀਕ ਹੈ ਅੰਕਲ ਜੀ ਬੜੀ ਦੂਰੋਂ ਮਿਲਣ ਵਾਸਤੇ ਆਏ ਕਹਿੰਦੇ ਮਿਲ ਕੇ ਆਉਣਾ ਹਾਂਜੀ ਹੈ ਅੱਛਾ ਉੱਥੇ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਕਹਿੰਦੇ ਨੇ ਲੋਕ ਕੁਝ ਕਹਿ ਲੈਣ ਦੇ ਮੋੜੀ ਨਾਨੀ ਪਿੱਛੇ ਮੰਜਲਾਂ ਨੀ ਔਖੀਆਂ ਮੋੜੀ ਨਾਨੀ ਪਿੱਛੇ ਮੰਜਲਾਂ ਨੀ ਔਖੀਆਂ ਇੱਕ ਦਿਨ ਘਰ ਚ ਜੰਨਤ ਹੋਊਗੀ ਸਾਂਗ ਰੱਖ ਗੱਕ ਹੰਜ ਕੰਮੇ ਆਉਣਗੇ ਧੀ ਤੇਰੀ ਅਮਰਾ ਦੀ ਹਿੱਕ ਹੋਊਗੀ ਯੈਸ ਪਾਪਾ ਇੱਕ ਦਿਨ ਸੂਗਰ ਨੂੰ ਪਾਪਾ ਤਾਰੀ ਨਾਈ ਨੂੰ ਪਾਪਾ ਉਹ ਪੰਡਾਂ ਕਾ ਰਾਮਚੰਦਰ ਨੇ ਰਾਵਣ ਤੋੜ ਦਿਆ ਅਭਿਮਾਨ ਤਾਰਾ ਇੱਕ ਬੁਰਾਈ ਰੋਜ ਦਾ ਔਰ ਦੁਸ਼ਹਿਰਾ ਰੋਜ ਨਾ ਹਾਰ ਕੇ ਵੀ ਵੋ ਜੀ ਤਾਰਾ ਮੁਕਤੀ ਪਾਈ ਰਾਮ ਕਾ 12, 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
ਤੇ ਡਿਪਰੈਸ਼ਨ ਚ ਗਈ ਲੇਡੀ ਜਿਹਦੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਪਰਸੋਂ ਤੇ ਬਸ ਹੁਣ ਬਾਰ ਬਾਰ ਇਹਨੂੰ ਚੈੱਕ ਕਰਵਾਈ ਜਾ ਰਹੇ ਸੀ ਉਸੇ ਦਿਨ ਤੋਂ ਲੱਗੇ ਹੋਏ ਵੀ ਕੋਈ ਜਿਹੜੀ ਬੱਚੇ ਨੂੰ ਕੋਈ ਪ੍ਰੋਬਲਮ ਨਾ ਹੋਵੇ ਤੇ ਜੇ ਕੋਈ ਹੈਗੀ ਹੈ ਨਾ ਜਿਵੇਂ ਵੀਕਨੈਸ ਤੇ ਹੁਣ ਅਸੀਂ ਇਹਨੂੰ ਜਲਦੀ ਜਲਦੀ ਤਕੜਾ ਕਰਨਾ ਵੈਗਰੂ ਵੈਗਰੂ ਇੱਥੇ ਜੀ ਲੰਗਰ ਹੁਣ ਸਾਨੂੰ ਜਿਸ ਤਰ੍ਹਾਂ ਜਿੱਥੇ ਲੰਗਰ ਬਣਾਉਣ ਦੀ ਜਿਹੜੀ ਹੈ ਨਾ ਸਾਨੂੰ ਉੱਧਰ ਬਹੁਤ ਜਗ੍ਹਾ ਸ਼ੋਰਟ ਪੈ ਗਈ ਸੀ ਕਿਉਂਕਿ 100 ਬੰਦੇ ਲਈ ਅਰੇਂਜਮੈਂਟ ਕੀਤਾ ਸੀ ਪਹਿਲਾਂ ਅਸੀਂ ਜੀ ਪਰ ਹੁਣ ਲੰਗਰ ਸਾਡਾ ਇੱਥੇ ਬਣਦਾ ਕਿਉਂਕਿ ਸਾਰੇ ਹੀ ਸੇਵਾਦਾਰ ਵੀ ਸਾਡੇ ਕੋਲ 180 ਦੇ ਕਰੀਬ ਸੇਵਾਦਾਰ ਜੀ ਅਤੇ ਉਹਦੇ ਵਿੱਚ ਸਾਰਿਆਂ ਨੇ ਲੰਗਰ ਛਕਣਾ 550-600 ਦੇ ਵਿੱਚ ਲੰਗਰ ਫਿਰ ਬਾਹਰ ਵਾਲੀ ਜਿਹੜੀ ਟੀਮ ਲੱਗੀ ਹੋਈ ਹੈ ਜੀ ਉਹਨਾਂ ਨੇ ਵੀ ਫਿਰ ਲੰਗਰ ਛਕਣਾ ਹੁੰਦਾ ਅਤੇ ਇਸ ਕਰਕੇ ਇੱਥੇ ਮਤਲਬ 3 ਟਾਈਮ ਲੰਗਰ ਜਿਹੜਾ ਹੈਗਾ ਉਹ 550-600 ਬੰਦੇ ਦਾ ਬਣਦਾ ਇਹਦੀ ਅਸੀਂ 1000 ਦੀ ਕਪੈਸਿਟੀ ਕਿਉਂਕਿ ਰੋਜ਼ ਨਵੀਂ ਗਿਣਤੀ ਵੱਧ ਰਹੀ ਹੈ ਨਾਗਰਿਕਾਂ ਦੀ ਡਿਪਰੈਸ਼ਨ ਤੁਹਾਨੂੰ ਪਤਾ ਕਿੰਨਾ ਵੱਧ ਰਿਹਾ ਕਾਰਨ ਕੀ ਸਮਝਦੇ ਹੋ ਲੋਕ ਇਹਨਾਂ ਕਿਉਂ ਡਿਪਰੈਸ਼ਨ ਦੇ ਵਿੱਚ ਜਾ ਰਹੇ ਆ ਕਿ ਸਟ੍ਰੈਸ ਇੰਨੀ ਜ਼ਿਆਦਾ ਲੋਕਾਂ ਦੇ ਮਨ 'ਤੇ ਆ ਗਈ ਆ ਵੀ ਉਹਨਾਂ ਨੂੰ ਆਪਦਾ ਆਪ ਹੀ ਨਹੀਂ ਆਪਾਂ ਹੀ ਨਹੀਂ ਪਤਾ ਲੱਗ ਰਿਹਾ ਮੈਂ ਲਾਈਫ ਸਟਾਈਲ ਸੋਚਣ ਦੇ ਢੰਗ ਸਾਡੇ ਜਿਹੜੇ ਬੜੇ ਕਹਿ ਲਓ ਗੈਰ ਕੁਦਰਤੀ ਹੋ ਗਏ ਜਿਹਦੇ ਵਿੱਚ ਸਾਨੂੰ ਜੋ ਐਜੂਕੇਸ਼ਨ ਪੇਰੈਂਟਸ ਤੋਂ ਮਿਲਣੀ ਚਾਹੀਦੀ ਹੈ ਮੈਜੋਰਟੀ ਉਹਨਾਂ ਨੂੰ ਆਫਿਸਰ ਬਣਾਉਣਾ ਪਰ ਬੰਦਾ ਬਣਾਉਣ ਦੀ ਜਿਹੜੀ ਐਜੂਕੇਸ਼ਨ ਹੈ ਨਾ ਉਹ ਬਹੁਤ ਘੱਟ ਦਿੱਤੀ ਜਾਂਦੀ ਹੈ ਵੀ ਤੂੰ ਇਨਸਾਨੀਅਤ ਕਦਰਾਂ ਕੀਮਤਾਂ ਬੇਸਿਕ ਕਰੈਕਟਰ ਸਾਡਾ ਇਨਸਾਨੀਅਤ ਵਾਲਾ ਜੀ ਉਹ ਸਾਡੇ ਅੰਦਰ ਹੋਣਾ ਚਾਹੀਦਾ ਸੋ ਇਹ ਸਾਰੀ ਖੇਤਾਂ ਨਾ ਨਵੀਂ ਬਣਾਈ ਜਾਂਦੀ ਹੈ ਅਲੱਗ ਅਲੱਗ ਸਾਰਾ ਕੁਝ ਤਿਆਰ ਹੁੰਦਾ ਜੀ ਇੱਥੇ
ਰੋਟੀਆਂ ਹਾਂਜੀ ਉਧਰ ਸਬਜ਼ੀਆਂ ਉਧਰ ਬਾਹਰ ਸਟੀਮਰ ਲੱਗੇ ਹੋਏ ਹਨ ਜਿੱਥੋਂ ਸਟੀਮ ਬਣ ਕੇ ਆਉਂਦੀ ਹੈ ਠੀਕ ਹੈ ਸੋ ਟੋਟਲ ਇਹ ਸਟੀਮ ਦੇ ਨਾਲ ਫੂਡ ਤਿਆਰ ਹੁੰਦਾ ਸਰ ਤਾਂ ਨਾਲ ਇਹ ਬੜਾ ਹੁੰਦਾ ਵੀ ਥੱਲੇ ਨਹੀਂ ਲੱਗ ਸਕਦਾ ਇਹਦੇ ਵਿੱਚ ਸਾਰਾ ਕੁਝ ਇਹਨਾਂ ਦਾ ਸੈਟਅਪ ਕੀਤਾ ਹੈਗਾ ਜੀ ਵੀ ਜਿਹੋ ਜਿਹੇ ਹਾਲਾਤ ਹੈ ਰੋਜ਼ ਜਿੱਥੇ ਸਰਕਾਰਾਂ ਨੂੰ ਉਹਨਾਂ ਦਾ ਧਰਮ ਸਮਝਾਇਆ ਸੀ ਕੋੜੀਆਂ ਨੂੰ ਗੱਲ ਨਾਲ ਲਾਇਆ ਸੀ ਸੱਚ ਦਾ ਉਪਦੇਸ਼ ਜਿਹੜਾ ਕਰਵਾਇਆ ਸੀ ਵੀ ਤੁਹਾਡੀ ਇੱਕੋ ਜਿਹੀ ਦ੍ਰਿਸ਼ਟੀ ਚਾਹੀਦੀ ਹੈ ਸਭ ਦੇ ਪ੍ਰਤੀ ਸਭ ਦਾ ਮਾਲਕ ਇੱਕ ਹੈ ਵੀ ਜੇ ਕੁਦਰਤ ਇੱਕ ਹੈ ਕਾਦਰ ਇੱਕ ਹੈ ਤੇ ਫਿਰ ਇੱਕ ਦ੍ਰਿਸ਼ਟੀ ਕਿਉਂ ਨਹੀਂ ਹੈਗੀ ਇਹ ਫਿਰ ਗੁਰੂ ਸਾਹਿਬ ਦੇ ਵੇਲੇ ਜੋ ਵੀ ਕੋਈ ਉਸ ਵੇਲੇ ਕੋੜ ਦੀ ਪ੍ਰੋਬਲਮ ਸੀ ਲੈਪਰੋਸੀ ਦੀ ਤੇ ਗੁਰੂ ਅਰਜਨ ਦੇਵ ਜੀ ਨੇ ਤਾਂ ਫਿਰ ਜਦੋਂ ਪਹਿਲਾਂ ਤਾਂ ਗੁਰੂ ਰਾਮਦਾਸ ਜੀ ਦਾ ਕੋੜ ਰੱਖ ਰੱਖ ਕੇ ਇਲਾਜ ਕਰਦੇ ਨੇ ਫਿਰ ਉਸ ਤੋਂ ਬਾਅਦ ਜਦੋਂ ਜ਼ਿਆਦਾ ਪ੍ਰੋਬਲਮ ਆ ਗਈ ਗੁਰੂ ਸਾਹਿਬ ਨੇ ਫਿਰ ਸ਼ੈਲਟਰ ਹੋਮ ਬਣਾਏ ਵੱਡੇ ਵੱਡੇ ਸੋ ਇੱਕ ਤਰ੍ਹਾਂ ਕਹਿ ਸਕਦੇ ਸਾਨੂੰ ਦਾਨ ਦੀ ਦਸ਼ਾ ਹੀ ਸਮਝਣ ਦੀ ਲੋੜ ਆ ਵੀ ਦਾਨ ਜਾਣਾ ਕਿੱਧਰ ਨੂੰ ਚਾਹੀਦਾ ਹੈ ਜਿਹੜੇ ਜਿਹਨੂੰ ਲੋੜ ਵੱਧ ਨੂੰ ਜੇ ਅਸੀਂ ਦਾਨ ਦੇਵਾਂਗੇ ਦਾਨ ਸਿੱਧਾ ਹੀ ਉਹਨੂੰ ਲੱਗ ਜਾਣਾ ਹੈ ਸਾਡਾ ਦਿੱਤਾ ਹੋਇਆ ਦਾਨ ਕਿਤੇ ਕੰਮ ਆ ਜਾਣਾ ਗਰੀਬ ਦਾ ਮੂੰਹ ਗੁਰੂ ਕੀ ਗੋਲਕ ਲੱਕੜ ਲੋਹਾ ਨਹੀਂ ਗਰੀਬ ਦਾ ਮੂੰਹ ਨਾਨਕ ਤਿੰਨ ਕਾ ਸੰਗ ਸਾਥ ਵੱਡਿਆ ਸਿਉ ਕੈਰੀ ਜਿੱਥੇ ਨੀ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ਿਸ਼ ਓਏ ਲੱਕੜ ਦੇ ਇਹਦੇ ਵਿੱਚ ਲੱਕੜ ਪਾ ਕੇ ਗੁੱਟ ਕੇ ਹਾਂਜੀ ਆ ਪਿਆ ਸਾਡਾ ਸਟੋਰ ਲੱਕੜ ਦਾ ਸਟੋਰ ਲੱਕੜ ਕੱਢਣੀ ਅਸੀਂ ਠੀਕ ਹੈ ਜੀ ਥੋੜੀ ਲੱਕੜ ਪਾ ਦੇਣੀ ਆ ਸਟੀਮ ਬਣ ਕੇ ਇਹਦੇ ਪਿੱਛੇ ਮੋਟਰਾਂ ਲੱਗੀਆਂ ਪਾਣੀ ਜਿਹੜਾ ਜਿੰਨਾ ਚਾਹੀਦਾ ਨੇ ਪਾਣੀ ਚੱਕ ਲੈਣਾ ਜੀ ਫਿਰ ਜਾਨੀ ਘੱਟ ਖਰਚੇ ਨਾਲ ਵਧੀਆ ਫੂਡ ਜਿਹੜਾ ਹੈ ਨਾ ਜਿਵੇਂ ਇਲਾਜ ਦੀ ਲੋੜ ਹੈ ਇਹਨਾਂ ਨੂੰ ਤੇ ਵਧੀਆ ਫੂਡ ਦੀ ਲੋੜ ਹੈ ਸੋ ਸਟੀਮ ਵਾਲਾ ਚੁੱਲ੍ਹਾ ਕਹਿ ਸਕਦੇ ਵੀ ਇਹ ਚੁੱਲ੍ਹੇ ਨਾਲ ਫਿਰ ਸਟੀਮ ਜਿਹੜੀ ਅੰਦਰ ਜਾਂਦੀ ਹੈ ਅੰਦਰ ਜਾਂਦੀ ਹੈ ਤੇ ਉਹ ਸਿਸਟਮ ਜਿਹੜਾ ਲੱਗਿਆ ਉਹਦੇ 'ਚ ਫਿਰ ਉਹਦਾ ਥੱਲਿਓਂ ਬਹੁਤ ਮੋਟੇ ਹੈਗੇ ਵੀ ਥੱਲੇ ਨਹੀਂ ਲੱਗਦਾ ਫਿਰ ਜੀ ਇਹ ਸਾਡੇ ਬਜ਼ੁਰਗ ਸਾਡੇ ਬੱਚੇ ਜਿਹੜੇ ਡਿਪਰੈਸ਼ਨ ਕਰਕੇ ਹੈ ਨਾ ਜਾਂ ਜ਼ਿੰਦਗੀ 'ਚ ਇਕੱਲੇ ਰਹਿ ਗਏ ਤੇ ਉਹਨਾਂ ਦਾ ਫਿਰ ਇੱਥੇ ਸੰਭਾਲ ਉਹਨਾਂ ਦੀ ਰੀਹੈਬਿਲੀਟੇਸ਼ਨ ਦੇ ਲਈ ਜਿਵੇਂ ਕਿ ਸਰੀਰ ਦੀ ਲੋੜ ਹੁੰਦੀ ਹੈ ਨਾ ਤੇ ਉਹ ਸਰੀਰ ਫਿਰ ਉਹਨਾਂ ਨੂੰ ਕਹਿ ਲਓ ਇੱਥੇ ਡਾਕਟਰ ਵਾਰ ਵਾਰ ਆ ਕੇ ਚੈੱਕ ਕਰਦੇ ਹਰ ਤਰ੍ਹਾਂ ਦੇ ਅਤੇ ਉਹਦੇ ਵਿੱਚ ਸਰਬ ਸਾਂਝਾ ਪਰਿਵਾਰ ਹੈ ਸਾਡਾ ਤੁਸੀਂ ਸਾਨੂੰ ਕੁਝ ਸੁਣਾ ਦਿਓ ਭਾਈ ਬੜੀ ਤੁਹਾਡੀ ਆਵਾਜ਼ ਵਧੀਆ ਲੱਗਦੀ ਹੈ ਹੈਂ ਸੁਣਾ ਦਿਓ ਖਬਰਾਂ ਵਿੱਚ ਬੋਲੀ ਮਾਏ ਦੁੱਖ ਸੁੱਖ ਦੀ ਨਾਲ ਬੋਲੀ ਮਾਏ ਆਵਾਂ ਦਾ ਮੈਂ ਆਵਾਂ ਮਾਏ ਆਵਾਂ ਗੇੜੇ ਜਾਵਾਂ ਨਾਲ ਮਾਵੇਂ ਮੁੜਨੀ ਪੇਕੇ ਆਉਣਾ ਪੇਕੇ ਹੁੰਦੇ ਮਾਵਾਂ ਨਾਲ ਭਾਵੀਆਂ ਲੱਗ ਬੁੱਲ ਵੱਟਦੀਆਂ ਨੇ ਮੈਂ ਆਵਾਂ ਗੇੜੇ ਜਾਵਾਂ ਨਾਲ ਮਾਵੇਂ ਮੁੜਨੀ ਪੇਕੇ ਆਉਣਾ ਪੇਕੇ ਹੁੰਦੇ ਮਾਵਾਂ ਨਾਲ ਉਹੀ ਘਰ ਹੈ ਉਹੀ ਵੇੜਾ ਕਾਦਾ ਮਾਣ ਭਰਾਵਾਂ ਦਾ ਮਾਵੇਂ ਮੁੜਨੀ ਪੇਕੇ ਆਉਣਾ ਪੇਕੇ ਹੁੰਦੇ ਮਾਵਾਂ ਨਾਲ ਸਹੁਰੇ ਘਰ ਮੈਂ ਬਹੁਤ ਸੁਖੀ ਹਾਂ ਪੁੱਤਾਂ ਵਾਲੀ ਹੋ ਗਈਆਂ ਮਾਵੇਂ ਮੁੜਨੀ ਪੇਕੇ ਆਉਣਾ ਪੇਕੇ ਹੁੰਦੇ ਮਾਵਾਂ ਨਾਲ ਸੋ ਸ਼ਮਸ਼ੇਰ ਜੀ ਆਪਾਂ ਹੁਣ ਪ੍ਰਭ ਆਸਰਾ ਦੇ ਇੱਕ ਹੋਰ ਸੈਗਮੈਂਟ ਦੇ ਵਿੱਚ ਆਏ ਹਾਂ ਜਿਹੜਾ ਹੋਸਪਿਟਲ ਹੈ ਇਹਦੇ ਬਾਰੇ ਦੱਸਿਓ ਵੀ ਇਹ ਹੋਸਪਿਟਲ ਕਦੋਂ ਬਣਾਇਆ ਹੈ ਕਿਸ ਤਰ੍ਹਾਂ ਦਾ ਇਲਾਜ ਹੁੰਦਾ ਇਹਦੇ ਵਿੱਚ ਔਰ ਕੌਣ ਕੌਣ ਆ ਕੇ ਇੱਥੇ ਇਲਾਜ ਕਰਵਾ ਸਕਦਾ ਹਾਂਜੀ ਇਹ ਸਭ ਤੋਂ ਪਹਿਲਾਂ ਜਿਹੜਾ ਸਾਡੀ ਜਿਹੜੀ ਵੱਡੀ ਨੀਡ ਆ ਜਿੰਨੇ ਵੀ ਬੇਬਸ ਅਤੇ ਲਾਚਾਰ ਨਾਗਰਿਕ ਹੈ ਜਿਵੇਂ ਆਪਾਂ ਉੱਧਰ ਜਾ ਕੇ ਆਏ 400 ਤੋਂ ਉੱਪਰ ਨਾਗਰਿਕ ਉਹਨਾਂ ਨੂੰ ਵੀ ਤੁਰੰਤ ਲੋੜੀਂਦਾ ਇਲਾਜ ਮਿਲ ਸਕੇ ਉਹਦੇ ਵਿੱਚ ਸਾਈਕੈਟਰਿਸਟ ਹਰ ਤਰ੍ਹਾਂ ਦਾ ਉਹਨਾਂ ਦੀਆਂ ਪ੍ਰੋਬਲਮ ਜਿਹੜੀਆਂ ਹੈਗੀਆਂ ਉਹਨਾਂ ਦੇ ਲਈ ਸਪੈਸ਼ਲਿਸਟ ਡਾਕਟਰ ਹੈਗੇ ਆ ਉਹਨਾਂ ਦੇ ਦੰਦਾਂ ਦੀਆਂ ਬੜੀਆਂ ਪ੍ਰੋਬਲਮ ਆਉਂਦੀਆਂ ਉਹਨਾਂ ਦੇ MDS ਡਾਕਟਰ ਜਿਹੜੇ ਹੈਗੇ ਦੰਦਾਂ ਦੇ ਹੈਗੇ ਆ ਉਹਨਾਂ ਦੀ ਸਕਿਨ ਦੀ ਪ੍ਰੋਬਲਮ ਹੁੰਦੀ ਤੋਂ ਬਾਹਰੋਂ ਆਉਂਦੇ ਆ ਸਕਿਨ ਦੇ ਸਪੈਸ਼ਲਿਸਟ ਹੈਗੇ ਆ ਬੜੀਆਂ ਫ੍ਰੈਕਚਰ ਲਈ ਤਾਂ ਸਾਨੂੰ ਡੇਢ ਡੇਢ ਸਾਲ ਵੀ ਮਤਲਬ ਜਦੋਂ ਇੰਤਜ਼ਾਰ ਕਰਨੀ ਪਈ ਕੋਵਿਡ ਦੇ ਵਿੱਚ ਤਾਂ ਫਿਰ ਬਹੁਤਾ ਜ਼ਿਆਦਾ ਹਾਲਤ ਖਰਾਬ ਹੋ ਗਈ ਸੋ ਇੱਥੇ ਘੱਟ ਪੈਸਿਆਂ ਵਿੱਚ ਇਲਾਜ ਹੁੰਦਾ ਫਿਰ ਨਹੀਂ ਲਵਾਰਸਾਂ ਉਹਨਾਂ ਲਈ ਤਾਂ ਸਾਡੇ ਲਈ ਤਾਂ ਸਾਰਾ ਮਤਲਬ ਆਪਣੇ ਲਈ ਤਾਂ ਖੋਲ੍ਹਿਆ ਜਿਹੜਾ ਸੀ ਜੀ ਸਾਰਾ ਕੁਛ ਹੈ ਨਾ ਵੀ ਉਹਨਾਂ ਨੂੰ ਤਾਂ ਬਿਨਾਂ ਸ਼ਰਤ ਇਲਾਜ ਮਿਲਦਾ ਨਾ ਇੱਥੇ ਪੈਸੇ ਦਾ ਤਾਂ ਕੋਈ ਮਤਲਬ ਹੋਰ ਆਮ ਵੀ ਕੋਈ ਆ ਸਕਦਾ ਹਾਂ ਐਮਰਜੈਂਸੀ ਹਾਲਾਤਾਂ 'ਚ ਨਾਗਰਿਕ ਨੂੰ ਜਾਨ ਬਚਾਉਣ ਲਈ ਉਹ ਫਰੀ ਐਂਬੂਲੈਂਸਾਂ ਦੂਜਾ ਬਾਕੀ ਜਿਹੜੇ ਲੋੜਵੰਦ ਨਾਗਰਿਕ ਹੈ ਹੋਰ ਜਿਨ੍ਹਾਂ ਨੂੰ ਕਿ ਸਾਈਕੈਟਰਿਸਟ ਜਾਂ ਮੈਂਟਲ ਹੈਲਥ ਦੇ ਬਾਰੇ ਅਵੇਅਰਨੈਸ ਬਹੁਤ ਘੱਟ ਹੈ ਅਤੇ ਸਾਈਕੈਟਰਿਸਟ ਜਾਂ ਨਿਊਰੋਲੋਜਿਸਟ ਨਹੀਂ ਮਿਲਦੇ ਉਹ ਜਿੱਥੇ ਇਹਨਾਂ ਦਾ ਲਵਾਰਸ ਲੋਕਾਂ ਦਾ ਇਲਾਜ ਕਰਦੇ ਹਾਂ ਉੱਥੇ ਉਹਨਾਂ ਦਾ ਚੈਰੀਟੇਬਲ ਵੇਸ ਇਲਾਜ ਕਰਦੇ ਹਾਂ ਜਿਹਦੇ ਵਿੱਚ ਪਰਚੀ ਆਪਾਂ 20 ਰੁਪਏ ਦੀ ਇੱਥੇ ਪਰਚੀ ਬਣਾਉਂਦੇ ਹਾਂ ਅਤੇ ਉਹ ਆਪਣੀਆਂ ਬਿਮਾਰੀਆਂ ਤੋਂ ਚੰਗੇ ਤਰੀਕੇ ਨਾਲ ਮਤਲਬ ਕਹਿ ਲਓ ਵੀ ਜਾਣਕਾਰੀ ਰਾਹਤ ਅਵੇਅਰਨੈਸ ਹੈਲਥ ਅਵੇਅਰਨੈਸ ਅਤੇ ਟ੍ਰੀਟਮੈਂਟ ਲੈ ਸਕਦੇ ਹੈਗੇ ਅਤੇ ਉਹਦੇ ਵਿੱਚ ਫਿਰ ਉਹ ਜਿਵੇਂ ਜਿਵੇਂ ਮਤਲਬ ਕਹਿ ਲਓ ਵੀ ਐਕਸਰੇ ਅੰਦਰ ਫਿਰ ਉਹ ਸਾਨੂੰ ਜਦੋਂ ਸ਼ੁਰੂ ਕੀਤਾ ਨਾਲ ਦਵਾਈਆਂ ਵੀ ਨਾਲ ਹਾਂ ਦਵਾਈਆਂ ਉਹ ਵੀ ਬਿਲਕੁਲ ਬਿਲਕੁਲ ਹਾਂ ਨੇਚਰਲੀ ਜਿਹੜਾ ਬਾਹਰੋਂ ਕੋਈ ਆਉਂਦੇ ਹੈ ਲੋੜਵੰਦ ਉਹਨਾਂ ਨੂੰ ਚੈਰੀਟੇਬਲ ਵਾਸਤੇ ਦੂਜਾ ਦੋ ਸੈਕਸ਼ਨ ਹੈਗੇ ਹੈ ਲਵਾਰਸ ਨਾਗਰਿਕ ਜਿਹੜੇ ਘਰ ਦੇ ਰਸਤੇ ਭੁੱਲ ਗਏ
ਤੇ ਇੱਕ ਐਮਰਜੈਂਸੀ ਹਾਲਾਤਾਂ 'ਚ ਨਾਗਰਿਕ ਦੀ ਜਾਨ ਬਚਾਉਣ ਲਈ ਉਹਨਾਂ ਲਈ ਇਹ ਸੋ ਮੇ ਬੇਸਿਕਲੀ ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਕੋਈ ਉਹਨਾਂ ਨੂੰ ਚੱਕਦਾ ਨਹੀਂਗਾ ਉਹ ਡਰਦੇ ਆ ਵੀ ਪਤਾ ਨਹੀਂ ਕੀ ਹੋ ਜਾਊਗਾ ਉਹ ਇੱਥੇ ਲਿਆਉਣ ਬਿਲਕੁਲ ਬਿਲਕੁਲ ਕੋਈ ਕਾਰਵਾਈ ਨਹੀਂ ਉਹਨਾਂ ਦੇ ਕੋਈ ਕੋਈ ਪੁਲਿਸ ਵਾਲਾ ਕੰਮ ਨਹੀਂ ਕੋਈ ਕੁਛ ਨਹੀਂ ਬਸ ਜਾਨ ਬਚਾਈ ਜਿਹੜਾ ਸਾਡੇ ਕੋਲ ਇਹ ਨਹੀਂ ਵੀ ਉਹਦਾ ਕੋਈ ਬੰਦਾ ਆਊਗਾ ਉਹਦਾ ਫਿਰ ਐਕਸਰੇ ਹੋਊਗਾ ਫਿਰ ਉਹਦਾ ਅਲਟਰਾਸਾਊਂਡ ਹੋਊਗਾ ਜਾਨ ਜਿਹੜੀ ਹੈ ਜਿਵੇਂ ਤੁਹਾਡੀ ਕੰਟਰੀ ਜਾਨ ਬਚਾਉਂਦੀ ਹੈ ਨਾ ਹੁਣ ਤੁਹਾਡੀ ਕਾਰਵਾਈ ਬਾਅਦ ਚੋਂ ਨਾ ਨਾ ਕਾਰਵਾਈ ਤਾਂ ਕਾਹਦੀ ਕਾਰਵਾਈ ਹੋਣੀ ਹੈ ਕਾਰਵਾਈ ਜਾਨ ਬਚਾਉਣ ਦੀ ਹੈ ਸਾਡੀ ਹੋਰ ਕਾਹਦੀ ਹੈ ਬਾਕੀ ਤਾਂ ਫਿਰ ਜਿਹੜੇ ਬਾਹਰ ਸੁਣਨੇ ਆ ਕੇ ਜਿਹੜੇ ਪੇ ਕਰਨ ਵਾਲੇ ਹੁੰਦੇ ਉਹ ਕਰ ਜਾਂਦੇ ਆ ਅਤੇ ਸਾਡੇ ਲਈ ਹੁੰਦੀ ਬੰਦੇ ਦੀ ਜਾਨ ਬਚਣੀ ਚਾਹੀਦੀ ਹੈ ਇਹ ਸੀ ਜੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮੈਰੀਕਾ ਜਿਹਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਹੈ ਪ੍ਰਭ ਆਸਰਾ ਬਾਰੇ ਨਿਆਸਰਿਆਂ ਦਾ ਆਸਰਾ ਪ੍ਰਭ ਆਸਰਾ ਸ਼ਮਸ਼ੇਰ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਆ ਔਰ ਉਹਨਾਂ ਨੇ ਸਾਨੂੰ ਅੱਜ ਦਿਖਾਇਆ ਵੀ ਕਿਵੇਂ ਪ੍ਰਭ ਆਸਰਾ ਦੇ ਵਿੱਚ ਕੰਮਕਾਰ ਚੱਲਦਾ ਕਿਵੇਂ ਇੱਥੇ ਲੋੜਵੰਦਾਂ ਦੀ ਸਹਾਇਤਾ ਕੀਤੀ ਜਾਂਦੀ ਹੈ ਔਰ ਜਿੰਨੇ ਵੀ ਐੱਨ ਆਰ ਆਈਜ਼ ਨੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜਦੋਂ ਵੀ ਤੁਸੀਂ ਪੰਜਾਬ ਆਓ ਤਾਂ ਇੱਥੇ ਜਿੰਨੇ ਵੀ ਤੁਸੀਂ ਤੀਰਥ ਸਥਾਨ ਨੇ ਉਹਨਾਂ 'ਤੇ ਜਾਂਦੇ ਹੋ ਜਿੰਨੇ ਵੀ ਇੱਥੇ ਹੋਰ ਛੁੱਟੀਆਂ ਬਿਤਾਉਣ ਦੀਆਂ ਜਗ੍ਹਾਵਾਂ ਨੇ ਉੱਥੇ ਅਸੀਂ ਜਾਂਦੇ ਹਾਂ ਪਰ ਨਾਲ ਦੀ ਨਾਲ ਪ੍ਰਭ ਆਸਰਾ ਦੇ ਵਿੱਚ ਇੱਕ ਵਾਰੀ ਜ਼ਰੂਰ ਆਇਓ ਮੈਂ ਇਹ ਨਹੀਂ ਕਹਿੰਦਾ ਕੋਈ ਵੀ ਇੱਥੇ ਦਾਨ ਦਿਓ ਇੱਥੇ ਹੈਲਪ ਕਰੋ ਮੈਂ ਇਹ ਕਹਿੰਦਾ ਇੱਥੇ ਇੱਕ ਵਾਰੀ ਵਿਜ਼ਿਟ ਕਰੋ ਵਿਜ਼ਿਟ ਕਰਕੇ ਤੁਹਾਨੂੰ ਆਪ ਨੂੰ ਪਤਾ ਲੱਗੇਗਾ ਵੀ ਇੱਥੇ ਕਿੰਨੇ ਕੁ ਲੋੜਵੰਦ ਨੇ ਔਰ ਕਿੰਨਾ ਦੀ ਹੈਲਪ ਕਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ ਸੋ ਜਦੋਂ ਵੀ ਤੁਸੀਂ ਪੰਜਾਬ ਆਉਣਾ ਹੈ ਤੁਸੀਂ ਪ੍ਰਭ ਆਸਰਾ ਇੱਕ ਵਾਰੀ ਜ਼ਰੂਰ ਆਓ ਔਰ ਇਹਨਾਂ ਦੇ ਨਾਲ ਸੰਪਰਕ ਕਰੋ ਅਤੇ ਫਿਰ ਜੇ ਤੁਹਾਡਾ ਦਿਲ ਕਰਦਾ ਤਾਂ ਇੱਥੇ ਦਾਨ ਦਿਓ ਸੋ ਜਿੰਨੇ ਵੀ ਐੱਨ ਆਰ ਆਈਜ਼ ਨੇ ਉਹਨਾਂ ਨੂੰ ਦਾਨ ਦੀ ਦਸ਼ਾ ਚੇਂਜ ਕਰਨ ਦੀ ਲੋੜ ਹੈ ਔਰ ਇਸ ਤਰ੍ਹਾਂ ਜਿੰਨੀਆਂ ਵੀ ਸੰਸਥਾਵਾਂ ਪੰਜਾਬ ਦੇ ਵਿੱਚ ਬਣੀਆਂ ਉਹਨਾਂ ਨੂੰ ਘੋਖੋ ਪਰਖੋ ਅਤੇ ਫਿਰ ਆਪ ਉਹਨਾਂ ਨੂੰ ਤੁਸੀਂ ਉਹਨਾਂ ਦੇ ਨਾਲ ਜੁੜੋ ਔਰ ਇਸ ਤਰ੍ਹਾਂ ਦੀਆਂ ਸੰਸਥਾਵਾਂ ਜੇ ਕੋਈ ਚੰਗਾ ਕੰਮ ਕਰ ਰਹੀਆਂ ਨੇ ਤਾਂ ਸਾਡਾ ਵੀ ਫਰਜ਼ ਬਣਦਾ ਐੱਨ ਆਰ ਆਈ ਜਦੋਂ ਅਸੀਂ ਕੁਛ ਚੰਗੇ ਹੋ ਜਾਂਦੇ ਹਾਂ ਤਾਂ ਅਸੀਂ ਇਹਨਾਂ ਸੰਸਥਾਵਾਂ ਦੇ ਨਾਲ ਜ਼ਰੂਰ ਜੁੜੀਏ ਸੋ ਅੱਜ ਦੇ ਪ੍ਰੋਗਰਾਮ ਦੇ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gilpradeep11@yahoo.in ਹੁਣ ਮੈਨੂੰ ਦਿਓ ਇਜਾਜ਼ਤ